ਗੁਰਦੀਪ ਕੌਰ ਜੀ ਦੀ ਕਾ ਪੁਸਤਕ ਹੈ ਰੂਹ ਦੇਵਲ ਬਲੀ ਸਮਰਪਿਤ ਹੈ ਉਸ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜਿਸ ਹਰਫਾਂ ਨੂੰ ਬੋਲ ਬਖਸ਼ੇ ਹਰਫ ਕਵਿਤਾ ਬਣ ਗਈ ਪਹਿਲੀ ਕਵਿਤਾ 10 ਗੁਰੂ ਸਹਿਬਾਨ ਧਰਤੀ ਵੀ ਕੁਰਲਾ ਉੱਠੀ ਜਦੋਂ ਪਾਪ ਦੀ ਕੌੜੀ ਵੇਲ ਵਧੀ ਇਸ ਕੌੜੀ ਵੇਲ ਨੂੰ ਪੁੱਟਣ ਲਈ ਨਹੀਂ ਸੀ ਕੋਈ ਵਲੀ ਧਰਤੀ ਨੇ ਕੀਤੀ ਪੁਕਾਰ ਨਿਰੰਕਾਰ ਅਗੇ ਮੇਰਾ ਨਹੀਂ ਕੋਈ ਜ਼ੋਰ ਮੈਂ ਤਪਸ਼ ਨਾਲ ਸੜ ਗਈ ਹਾਂ ਭੇਜੋ ਸੰਤ ਕੋਈ ਹੋਰ ਸੁਣ ਕੇ ਪੁਕਾਰ ਧਰਤੀ ਦੀ ਹੁਣ ਰੱਬ ਵੀ ਬੇਹਾਲ ਹੋਇਆ ਸੁਣ ਕੇ ਪੁਕਾਰ ਧਰਤੀ ਦੀ ਹੁਣ ਰੱਬ ਵੀ ਬੇਹਾਲ ਹੋਇਆ ਨਿਰੰਕਾਰ ਆਕਾਰ ਰੂਪ ਲੈ ਕੇ ਆਪ ਧਰਤੀ ਤੇ ਆਇਆ ਪਾਪ ਪਖੰਡ ਦੀ ਜੜ ਪੁੱਟੀ ਆ ਕੇ ਨਾਨਕ ਨਾਮ ਕਹਾਇਆ ਮੁੱਲਾ ਪੰਡਤ ਸਿੱਧ ਸਭ ਚੁੱਕ ਗਏ ਨਾਨਕ ਨਵਾਂ ਪੰਥ ਚਲਾਇਆ ਦੇਖ ਕੇ ਚਰਨ ਪਹਲ ਸਭ ਨੂੰ ਸਿੱਖੀ ਦਾ ਮਾਰਗ ਦਿਖਲਾਇਆ ਨਾਮ ਜਪਣਾ ਵੰਡ ਛਕਣਾ ਹਥੀ ਕਿਰਤ ਦਾ ਪਾਠ ਪੜਾਇਆ ਗ੍ਰਸਥ ਧਰਮ ਹੈ ਸਭ ਤੋਂ ਉੱਤਮ ਗ੍ਰਸਥ ਧਰਮ ਹੈ ਸਭ ਤੋਂ ਉੱਤਮ ਮੰਗ ਨਹੀਂ ਖਾਣਾ ਇਹ ਸਮਝਾਇਆ ਦਸ ਜਾਮੇ ਧਾਰ ਕੇ ਇਸ ਧਰਤੀ ਤੇ ਇਹ ਕਾਰਜ ਪਰਵਾਨ ਚੜਾਇਆ ਲੈਣੇ ਨੂੰ ਸੇਵਾ ਸੌਂਪ ਕੇ ਲੈਣੇ ਨੂੰ ਸੇਵਾ ਸੌਂਪ ਕੇ ਆਪਣੇ ਅੰਗ ਲਾ ਅੰਗਦ ਬਣਾਇਆ ਹੁਣ ਵਰਤੀ ਜੋਤ ਦੂਜੇ ਸਰੀਰ ਵਿੱਚ ਨਾਨਕ ਤੋਂ ਅੰਗਦ ਕਹਾਇਆ ਦਿੱਤੀ ਵਿਦਿਆ ਜਗਤ ਨੂੰ ਦਿੱਤੀ ਵਿਦਿਆ ਜਗਤ ਨੂੰ ਗੁਰਮੁਖੀ ਅੱਖਰ ਸੀ ਪੜਾਇਆ ਤੀਜੇ ਸਰੀਰ ਗੁਰੂ ਅਮਰਦਾਸ ਜੀ ਨਿਮਾਣਿਆਂ ਨੂੰ ਮਾਣ ਦਿਵਾਇਆ ਮਿਟਾ ਕੇ ਪ੍ਰਥਾ ਸਤੀ ਦੇ ਨੂੰ ਮਿਟਾ ਕੇ ਪ੍ਰਥਾ ਸਤੀ ਦੇ ਨੂੰ ਬਾਲ ਵਿਆਹ ਵੀ ਸੀ ਰੁਕਵਾਇਆ ਕਰਾਂ ਕੇ ਵਿਆਹ ਵਿਧਵਾ ਦਾ ਇਸਤਰੀ ਦਾ ਵੀ ਮਾਣ ਵਧਾਇਆ ਇੱਕ ਪੰਗਰਤ ਵਿੱਚ ਲੰਗਰ ਛਕਾ ਕੇ ਜਾਤ ਪਾਤ ਦਾ ਭੇਦ ਮਿਟਾਇਆ ਚੌਥੇ ਸਰੀਰ ਗੁਰੂ ਰਾਮਦਾਸ ਜੀ ਨੇ ਸੇਵਾ ਦਾ ਇੱਕ ਕੁੰਭ ਚਲਾਇਆ ਸਾਜ ਕੇ ਸ੍ਰੀ ਹਰਮੰਦਰ ਸਾਹਿਬ ਜੀ ਸਾਜ ਕੇ ਸ੍ਰੀ ਹਰਮੰਦਰ ਸਾਹਿਬ ਜੀ ਇੱਕ ਅੰਮ੍ਰਿਤ ਸਰੋਵਰ ਬਣਾਇਆ ਕਰਕੇ ਇਸ਼ਨਾਨ ਇਸ ਸਰੋਵਰ ਵਿੱਚ ਕਾਵਾਂ ਤੋਂ ਸੀ ਹੰਸ ਕਰਾਇਆ ਰੋਗੀਆਂ ਦੇ ਰੋਗ ਮਿਟਾ ਕੇ ਰੋਗੀਆਂ ਦੇ ਰੋਗ ਮਿਟਾ ਕੇ ਸਤਨਾਮ ਦਾ ਜਾਪ ਜਪਾਇਆ ਪੰਜਵੀਂ ਸ੍ਰੀ ਅਰਜਨ ਗੁਰੂ ਜੀ ਸ਼ਾਂਤੀ ਦਾ ਪੁੰਜ ਕਹਾਇਆ ਰੱਜ ਕੇ ਗੁਰੂ ਗ੍ਰੰਥ ਸਾਹਿਬ ਜੀ ਰੱਜ ਕੇ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦੇ ਬੋਹਿਤ ਅਖਵਾਇਆ ਤੱਤੀ ਤਵੀ ਤੇ ਬੈਠ ਕੇ ਤੱਤਾ ਰਿਤਾ ਸੀ ਸੀਸ ਤੇ ਪੋਆਇਆ ਫਿਰ ਬੈਠ ਕੇ ਦੇਗ ਉਬਲਦੀ ਵਿੱਚ ਬਾਣੀ ਦੇ ਵਿੱਚ ਸ਼ੁਕਰ ਮਨਾਇਆ ਰੱਖ ਕੇ ਨੀ ਸ਼ਹੀਦੀ ਦੀ ਨਵਾਂ ਏਕ ਪੂਰਨਾ ਪਾਇਆ ਛੇਵੇਂ ਸਰੀਰ ਗੁਰੂ ਹਰਗੋਬਿੰਦ ਜੀ ਛੇਵੇਂ ਸਰੀਰ ਗੁਰੂ ਹਰਗੋਬਿੰਦ ਜੀ ਮੀਰੀ ਪੀਰੀ ਦਾਤਾ ਅਖਵਾਇਆ ਇੱਕ ਤਲਵਾਰ ਧਾਰੀ ਮੀਰੀ ਦੀ ਦੁਸ਼ਟਾਂ ਦਾਸੀ ਨਾਸ ਕਰਾਇਆ ਦੂਜੀ ਧਾਰੀ ਪੀਰੀ ਦੀ ਗਰੀਬਾਂ ਦਾ ਰਾਖਾ ਬਣ ਆਇਆ ਸਤਵਾਂ ਸਰੀਰ ਹਰ ਰਾਏ ਜੀ ਭੁੱਖਿਆਂ ਨੂੰ ਸੀ ਰਾਜ ਦਿਵਾਇਆ ਸਾੰਬ ਕੇ ਰਖਿਆ ਸਦਾ ਚੋਲੇ ਨੂੰ ਇੱਕ ਫੁੱਲ ਟੁੱਟੇ ਦਾ ਦਰਦ ਮਨਾਇਆ ਅੱਠਵਾਂ ਸਰੀਰ ਹਰ ਕ੍ਰਿਸ਼ਨ ਜੀ ਗੁੰਗੇ ਤੋਂ ਗੀਤਾ ਪੜਵਾਇਆ ਰੋਗੀਆਂ ਦੇ ਰੋਗ ਕੱਟਣ ਲਈ ਦਿੱਲੀ ਦੇਵਲ ਚਾਲਾ ਪਾਇਆ ਨੌਵਾਂ ਸਰੀਰ ਗੁਰੂ ਤੇਗ ਬਹਾਦਰ ਜੀ ਨੌਵਾਂ ਸਰੀਰ ਗੁਰੂ ਤੇਗ ਬਹਾਦਰ ਜੀ ਧਰਮ ਦਾ ਰਾਖਾ ਬਣ ਆਇਆ ਦੇ ਕੇ ਸੀਸ ਦਿੱਲੀ ਦੇ ਵਿੱਚ Hindu ਧਰਮ ਸੀ ਬਚਾਇਆ ਦਸਵੇਂ ਸਰੀਰ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਸਰੀਰ ਗੁਰੂ ਗੋਬਿੰਦ ਸਿੰਘ ਜੀ ਸਿੱਖ ਦਾ ਸ਼ਿੰਗਾਰ ਵਧਾਇਆ ਦੇ ਕੇ ਪਾਹੁਲ ਖੰਡੇ ਦੀ ਸਿੱਖ ਤੋਂ ਸਿੰਘ ਸੀ ਸਜਾਇਆ ਦੇ ਕੇ ਕੁਰਬਾਨੀ ਪਰਿਵਾਰ ਦੀ ਲਹੂ ਨਾਲ ਸਿੰਜਿਆ ਇਹ ਬੂਟਾ ਐਸੇ ਸਿੰਘ ਪੈਦਾ ਕੀਤੇ ਜੋ ਖੰਡੇ ਦੀ ਧਾਰ ਤੇ ਲਹਿੰਦੇ ਝੂਟਾ ਲਾਕੇ ਲੜ ਗੁਰੂ ਗ੍ਰੰਥ ਸਾਹਿਬ ਦੇ ਲਾਕੇ ਲੜ ਗੁਰੂ ਗ੍ਰੰਥ ਸਾਹਿਬ ਦੇ ਮੁੱਖੋਂ ਇਹ ਬਚਨ ਫਰਮਾਇਆ ਅੱਜ ਤੋਂ ਨਹੀਂ ਕੋਈ ਦੇਹ ਧਾਰੀ ਗੁਰੂ ਗੁਰੂ ਗ੍ਰੰਥ ਵਿੱਚ ਜੋਤ ਸਮਾਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਸਭ ਦੀ ਛਤਰ ਛਾਇਆ ਇਸ ਛਤਰ ਹੇਠ ਛਾ ਮੰਨ ਲੋ ਪਰ ਤਖ ਗੁਰੂ ਦਰਸ਼ਨ ਦਿਖਲਾਇਆ ਪਰ ਤਖ ਗੁਰੂ ਦਰਸ਼ਨ ਦਿਖਲਾਇਆ ਧੰਨਵਾਦ ਦੂਸਰੀ ਕਵਿਤਾ ਨਾਨਕੀ ਦਾ ਵੀਰ ਨਾ ਮਾਰੀ ਬਾਬਲਾ ਵੇ ਸੋਹਣੇ ਮੁਖ ਤੇ ਤੂੰ ਚਪੇੜਾ ਨਾ ਮਾਰੀ ਬਾਬਲਾ ਵੀ ਸੋਹਣੇ ਮੁਖਤੇ ਤੂੰ ਚਪੇੜਾਂ 20 ਰੁਪਏ ਦੇ ਕੇ ਵੇ 10 ਕੀ ਘਟ ਗਿਆ ਤੇਰਾ ਜੇ ਉਹ ਭੁੱਖੇ ਸਾਧੂਆਂ ਨੂੰ ਅੰਨ ਪਾਣੀ ਨਾਲ ਰਜਾ ਆਇਆ ਪੁੱਤਰ ਕਾਲੂ ਦਾ ਕਹਿਣਾ ਸਭ ਨੇ ਇਹ ਤਾਂ ਤੈਨੂੰ ਵੀ ਵਡਿਆ ਆਇਆ ਇਹ ਤਾਂ ਸੰਸਾਰ ਉਤੇ ਪਰ ਉਪਕਾਰ ਕਮਾਉਣ ਹੈ ਆਇਆ ਇਹ ਨੂਰ ਇਲਾਹੀ ਹੈ ਫਰਤੂ ਸਮਝ ਨਹੀਂ ਪਾਇਆ ਅਜੇ ਤਾਈ ਨੇ ਜਗ ਉਤੇ ਬੜੀ ਹੀ ਕੌਤਕ ਕਰਨੇ ਪੰਜਾ ਲਾਉਣਾ ਪਹਾੜ ਵਿੱਚ ਅਜੇ ਤਾਰਿਠੇ ਮਿੱਠੇ ਕਰਨੇ ਤਾਰਨੀ ਸੱਜਣ ਠੱਗ ਵਰਗੇ ਕੌਡੇ ਰਾਖਸ਼ ਵਰਗੇ ਤਰਨੇ ਮੋਦੀ ਖਾਨੇ ਵਿੱਚ ਬੈਠ ਕੇ ਤੇਰਾ ਤੇਰਾ ਦੇ ਤੋਲ ਨਹੀਂ ਕਰਨੇ ਪਤਾ ਨਹੀਂ ਜਗ ਉਤੇ ਕੀ ਕੀ ਉਪਕਾਰ ਨਹੀਂ ਕਰਨੇ ਇਹ ਤਾਂ ਸਮੇ ਸਮਾਂ ਹੀ ਦੱਸੇਗਾ ਕੀ ਕੀ ਪੈਣੇ ਤੈਨੂੰ ਜਰਨੇ ਪਤਾ ਨਹੀਂ ਜਗ ਉਤੇ ਕੀ ਕੀ ਉਪਕਾਰ ਨਹੀਂ ਕਰਨੇ ਇਹ ਤਾਂ ਸਮਾਂ ਹੀ ਦੱਸੇਗਾ ਕੀ ਕੀ ਪੈਣੇ ਤੈਨੂੰ ਜਰਨੇ ਪਰ ਇੱਕ ਦਿਨ ਆ ਸਵੇਗਾ ਇਸ ਨੂੰ ਤੂੰ ਵੀ ਰੱਬ ਮੰਨ ਲੈਣਾ ਸੰਸਾਰ ਨੇ ਤੈਨੂੰ ਵੀ ਹੈ ਪੂਜਣਾ ਤੇ ਤੂੰ ਮੰਨ ਲੈਣਾ ਇਹ ਦਾ ਭਾਣਾ ਇਹ ਵੀ ਰੁਪਈਆਂ ਦਾ ਲੰਗਰ ਹੈ ਜੋ ਲਾਇਆ ਰਹਿੰਦੀ ਦੁਨੀਆ ਤੱਕ ਇਹ ਵਰਤਦਾ ਹੀ ਰਹਿਣਾ ਰਹਿੰਦੀ ਦੁਨੀਆ ਤੱਕ ਇਹ ਵਰਤਦਾ ਹੀ ਰਹਿਣਾ ਧੰਨਵਾਦ ਅਗਲੀ ਕਵਿਤਾ ਕਲਗੀ ਧਰ ਨੂੰ ਸਮਰਪਿਤ ਸਾਨੂੰ ਵੀ ਇੱਕ ਹਿਰਦਾ ਦੇ ਦਿਓ ਜਿਸ ਵਿੱਚ ਦੁੱਖ ਸਮਾ ਲਈਏ ਦੁਨੀਆਂ ਦੇ ਵਾਲੀ ਦੇ ਦੁਖੜੇ ਰਲ ਕੇ ਆਪ ਵੰਡਾਲੇ ਦੁਨੀਆਂ ਨੇ ਜ਼ਹਿਰ ਨੂੰ ਪੀਤਾ ਦੁਨੀਆਂ ਦੇ ਜ਼ਹਿਰ ਨੂੰ ਪੀਤਾ ਜਿਸ ਨੇ ਪ੍ਰੇਮ ਪਿਆਲਾ ਨਾਲ ਭਰ ਭਰ ਕੇ ਦੁਨੀਆਂ ਦੇ ਜ਼ਹਿਰ ਨੂੰ ਪੀਤਾ ਜਿਸ ਨੇ ਪ੍ਰੇਮ ਪਿਆਲੇ ਨਾਲ ਭਰ ਭਰ ਕੇ ਆਉ ਓਸ ਦਾ ਤਾਮਰਤ ਆਪਣੇ ਮੁਖ ਨਾਲ ਲਾ ਲਈਏ ਮੱਛੀ ਵੜੇ ਦੀਆਂ ਸੂਲਾਂ ਨੂੰ ਕਹਿ ਦਿਓ ਮੱਛੀ ਵੜੇ ਦੀਆਂ ਸੂਲਾਂ ਨੂੰ ਕਹਿ ਦਿਓ ਨਾ ਝੁੱਬਣੇ ਨਾ ਪੈਰਾਂ ਵਿੱਚ ਇਸ ਤੇ ਚਰਨਾ ਦੀ ਧੂੜੀ ਨੂੰ ਮਸਤਕ ਆਪਣੇ ਤੇ ਲਾ ਲਈਏ ਦਿਲ ਕਰਦਾ ਦੁਨੀਆਂ ਦੇ ਵਾਲੀ ਅੱਜ ਆਪਣਾ ਆਪ ਮਿਟਾ ਲਈਏ ਇੱਕ ਮਿਕ ਹੋ ਕੇ ਤੇਰੇ ਚਰਨਾਂ ਨਾਲ ਅੱਜ ਸਾਰੇ ਦਰਦ ਗਵਾ ਲਈਏ ਦਿਲ ਕਰਦਾ ਦੁਨੀਆ ਦੇ ਵਾਲੀ ਅੱਜ ਆਪਣਾ ਆਪ ਮਿਟਾ ਲਈਏ ਇੱਕ ਮਿਕ ਹੋ ਕੇ ਤੇਰੇ ਚਰਨਾਂ ਨਾਲ ਅੱਜ ਸਾਰੇ ਦਰਦ ਗਵਾ ਲਈਏ ਧੰਨਵਾਦ ਅਗਲੀ ਕਵਿਤਾ ਇੱਕ ਪਿਆਰਾ ਰਾਹੀ ਆਪਣਾ ਆਪ ਲੁਟਾ ਕੇ ਇਹ ਰਾਹੀ ਪਤਾ ਨਹੀਂ ਕਿੱਧਰ ਨੂੰ ਟੁਰ ਚੱਲਿਆ ਸੰਸਾਰ ਦੀ ਇੱਜ਼ਤ ਬਚਾਉਣ ਦੇ ਖਾਤਰ ਸਰਵਾਂਸ਼ ਗਵਾ ਕੇ ਟੁਰ ਚੱਲਿਆ ਚੱਲਿਆ ਕਿੱਧਰ ਕੁਝ ਪਤਾ ਨਹੀਂ ਕੋਈ ਮੰਜ਼ਿਲ ਨਹੀਂ ਉਹ ਕਿੱਥੇ ਗਿਆ ਪਰ ਜਿੱਥੇ ਕਿਸੇ ਪਹੁੰਚ ਨਹੀਂ ਏ ਉਸ ਮੰਜ਼ਿਲ ਵੱਲ ਵੱਧ ਚੱਲਿਆ ਸਦਕੇ ਜਾਈਏ ਤੇਰੀਆਂ ਬਖਸ਼ਿਸ਼ਾਂ ਤੋਂ ਤੂੰ ਖਾਲਸਾ ਆਪਣਾ ਰੂਪ ਬਣਾ ਕੇ ਛੱਡ ਚਲਿਆ ਪਰ ਤੂੰ ਗਿਆ ਕਿੱਥੇ ਇਹ ਪਤਾ ਨਹੀਂ ਸਾਡੇ ਕੋਲ ਉਹ ਉਜਰ ਨਹੀਂ ਉਹ ਜੱਜ ਵੀ ਨਹੀਂ ਸਾਨੂੰ ਸਮਝ ਪਹਿਲਾਂ ਵੀ ਨਹੀਂ ਸੀ ਤੇ ਸਾਨੂੰ ਸਮਝ ਅੱਜ ਵੀ ਨਹੀਂ ਪਾਲ ਦੇ ਪਾਲ ਦੇ ਪੁੱਛਿਆ ਤੇਰੇ ਪਿਆਰਿਆਂ ਤੋਂ ਪਿਆਰਾ ਰਾਹੀ ਕਿੱਧਰ ਗਿਆ ਉਹਨਾਂ ਦੱਸਿਆ ਤੇਰੀਆਂ ਉਹਨਾਂ ਦੱਸਿਆ ਤੇਰੇਆਂ ਬਖਸ਼ਿਆਂ ਨੇ ਤੂੰ ਕਣਕਣ ਵਿੱਚ ਸਮਾ ਗਿਆ ਤੂੰ ਜੋਤ ਰੂਪ ਹੋ ਕੇ ਸਾਰੇ ਬ੍ਰਹਿਮੰਡ ਵਿੱਚ जगਮਗਾ ਗਿਆ ਸਿਰ ਤੇ ਹੱਥ ਰੱਖੀ ਕਲਗੀ ਵਾਲਿਆ ਸਦਾ ਤੇਰੀਆਂ ਕੁਰਬਾਨੀਆਂ ਯਾਦ ਰੱਖੀਏ ਹਰ ਵੇਲੇ ਆਪਣੀ ਜ਼ੁਬਾਨ ਉੱਤੇ ਤੇਰਾ ਪਿਆਰਾ ਜਿਹਾ ਨਾਂ ਰੱਖੀ ਆਪਣੇ ਪ੍ਰੇਮ ਪਿਆਲੇ ਵਿੱਚੋਂ ਇੱਕ ਘੋਟ ਅੰਮ੍ਰਿਤ ਦਾ ਪਿਲਾ ਦੇ ਸਾਡੇ ਬੁੱਝਦੇ ਜੀਵਨ ਵਿੱਚ ਇੱਕ ਪਿਆਰ ਦਾ ਦੀਪ ਜਗਾ ਦੇ ਆਪਣੇ ਪ੍ਰੇਮ ਪਿਆਲੇ ਵਿੱਚੋਂ ਇੱਕ ਘੋਟ ਅੰਮ੍ਰਿਤ ਦਾ ਪਿਲਾ ਦੇ ਸਾਡੇ ਬੁੱਝਦੇ ਜੀਵਨ ਵਿੱਚ ਇੱਕ ਪਿਆਰ ਦਾ ਦੀਪ ਜਗਾ ਦੇ ਤਨਵਾ ਕਵਿਤਾ ਹੈ ਗੁਰੂ ਗੋਬਿੰਦ ਸਿੰਘ ਜੀ ਤੈਨੂੰ ਤਸੱਵਰ ਦੀ ਸੋਹਣੀ ਤਸਵੀਰ ਆਖਾਂ ਕਿ ਹਿੰਦ ਦੇ ਪੀਰਾਂ ਦਾ ਪੀਰ ਆਖਾਂ ਤੈਨੂੰ ਦੇਸ਼ ਕੌਮ ਧਰਮ ਬਚਾਉਣ ਵਾਲਾ ਇੱਕ ਮਹਾਨ ਯੋਧਾ ਬਲਬੀਰ ਆਖਾਂ ਇੱਕ ਮਹਾਨ ਕਵੀ ਕਲਮ ਦਾ ਧਨੀ ਆਖਾਂ ਕਿ ਚਲਾਉਣ ਵਾਲਾ ਤੇਗ ਤੇ ਤੀ ਰੱਖਾਂ ਤੇਰੇ ਗੁਣ ਦਾਤਾ ਕਲਮ ਨਹੀਂ ਲਿਖ ਸਕਦੀ ਤੈਨੂੰ ਵੱਡਾ ਫਕੀਰ ਰੱਖਾਂ ਕਿ ਉੱਚਾ ਪੀਰ ਰੱਖਾਂ ਲੈ ਕੇ ਜਨਮ ਤੂੰ ਪਟਨੇ ਦੀ ਧਰਤੀ ਉੱਤੇ अनेका ਹੀ ਕੌਤਕ ਵਰਤਾ ਆਇਆ ਡੇਰਾ ਲਾਇਆ ਅਨੰਤਪੁਰ ਸਾਹਿਬ ਆ ਕੇ ਅਮਰਤ ਦੀ ਦਾਤ ਦੇ ਕੇ ਨੂਰ ਖਲਾਰ ਆਇਆ ਕੀਤੀ ਰੱਖਿਆ ਤਿਲਕ ਤੇ ਜੰਝੂ ਦੀ ਪਿਤਾ ਦੇ ਸੀਸ ਦਾ ਬਲੀਦਾਨ ਦਿੱਤਾ ਪਹਿਲਾਂ ਪਿਤਾ ਦਾ ਦਾਨ ਫਿਰ ਪੁੱਤਰਾਂ ਦਾ ਮਾਂ ਆਪਣੀ ਨੂੰ ਵੀ ਧਰਮ ਤੋਂ ਵਾਰ ਦਿੱਤਾ ਤੈਨੂੰ ਵੱਡਾ ਦਾਨੀ ਆਖਾਂ ਦਾਤਾ ਨਹੀਂ ਕੋਈ ਹੋਰ ਦਾਤਾ ਤੇਰੇ ਜਿਹਾ ਹੋਇਆ ਸਭ ਕੁਝ ਵਾਰ ਜੰਗਲ ਤੇਰਾ ਆਣ ਲਾਇਆ ਪਰਤੂ ਇੱਕ ਵੀ ਅੱਖ ਸੀ ਨਹੀਂ ਰੋਇਆ ਲੱਖਾਂ ਸ਼ੁਕਰ ਮਨਾਏ ਲੱਖਾਂ ਸ਼ੁਕਰ ਮਨਾਏ ਪਿਆਰੇ ਪ੍ਰੀਤਮ ਦੇ ਝੁੱਕ ਝੁੱਕ ਕੇ ਸ਼ੁਕਰਗੁਜ਼ਾਰ ਹੋਇਆ ਵਾਰ ਕੇ ਚਾਰੇ ਪੁੱਤਰ ਪਿਆਰੇ ਖਾਲਸੇ ਤੋਂ ਮੁੱਖੋਂ ਪਿਆਰ ਵਿੱਚ ਫੁਰਮਾ ਆਇਆ ਇਨ ਪੁੱਤਰਨ ਕੇ ਸੀਸ ਪਰ ਵਾਰ دیے ਸਤ ਚਾਰ ਚਾਰ ਮੂਏ ਤੋਂ ਕੀ ਹੁਆ ਜੀਵਤ ਕਈ ਹਜ਼ਾਰ ਹੈ ਕੋਈ ਐਸਾ ਪਿਤਾ ਸੰਸਾਰ ਉਤੇ ਐਨੇ ਵੱਡੇ ਐਨੇ ਵੱਡੇ ਤੇ ਸੋਹਣੇ ਪਰਿਵਾਰ ਵਾਲਾ ਬਾ ਫੜ ਕੇ ਖਾਲਸੇ ਪੁੱਤਰ ਦੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣ ਵਾਲਾ ਮਜ਼ਲੂਮਾਂ ਗਰੀਬਾਂ ਦੀ ਰੱਖਿਆ ਲਈ ਤੂੰ ਹੀ ਕਮਸੀਹਾ ਬਣ ਆਇਆ ਤੂੰ ਹੈ ਸਦਾ ਦੇ ਤੂੰ ਹੈ ਸਦਾ ਤੇ ਰਹਿਣਾ ਸਦਾ ਹੀ ਦਰਦਵੰਦਾ ਦਾ ਦਰਦੀ ਪਣਾਇਆ ਲੜ ਲੱਗੇ ਰਹੀਏ ਤੇਰੇ ਸਦਾ ਹੀ ਤੇਰੇ ਪਿਆਰ ਦਾ ਰੰਗ ਮਾਣ ਲਈਏ ਰਹੀਏ ਸਦਾ ਹੀ ਤੇਰੀ ਛਤਰ ਛਾਇਆ ਹੇਠਾਂ ਤੇਰੀਆਂ ਬਖਸ਼ਿਸ਼ਾਂ ਦਾ ਸੁਖ ਮਾਣ ਲਈਏ ਕਿਰਪਾ ਕਰੀ ਨਾ ਛੱਡੀ ਬਾਹ ਸਾਡੀ ਸਾਨੂੰ ਭੁੱਲਿਆਂ ਨੂੰ ਰਸਤੇ ਪਾ ਦੇਵੀ ਨਹੀਂ ਕੋਈ ਸਾਡਾ ਤੇਰੇ ਬਿਨਾ ਦਾਤਾ ਸਾਡੀ ਮੱਤ ਵਿੱਚ ਸੋਝੀ ਪਾ ਦੇਵੀ ਸਾਡੀ ਮੱਤ ਵਿੱਚ ਸੋਝੀ ਪਾ ਦੇਵੀ ਧੰਨਵਾਦ ਅਗਲੀ ਕਵਿਤਾ ਯਾਦ ਯਾਦ ਸਾਈਂ ਦੀ ਪੈ ਗਈ ਪੱਲੇ ਵਿੱਚ ਅਸੀਂ ਲੱਖਾਂ ਸ਼ੁਕਰ ਮਨਾਏ ਦੇ ਦੇ ਕੇ ਵਾਸਤੇ ਉਹ ਸੱਗੇ ਅਸੀਂ ਗੀਤ ਬਿਰਹੜੇ ਗਾਈ ਕੀ ਹੋਇਆ ਜੇ ਨਾ ਮਿਲਿਆ ਪਿਆਰਾ ਸਾਡੇ ਸੁਪਨੇ ਵੀ ਰਹੀ ਤਿਹਾਈ ਪਰ ਯਾਦ ਉਹਦੀ ਤਾਂ ਮਿਲੀ ਅਸਾਨੂੰ ਅਸੀਂ ਲੱਖਾਂ ਆਸਰੇ ਪਾਏ ਇੱਕ ਵਾਰੀ ਫੇਰਾ ਪਾਸ ਆਈਆਂ ਅਸੀਂ ਵੇੜੇ ਫੁੱਲ ਵਰਸਾਈ ਨੈਣ ਤਰਸਦੇ ਪਏ ਉਡੇਕਣ ਅਸੀਂ ਪਲਕਾਂ ਬੈਠੇ ਵਿਛਾਈ ਬਿਨਾ ਤੇਰੀ ਯਾਦ ਪਤਾ ਨਹੀਂ ਅਸੀਂ ਕਿੰਨੇ ਜਨਮ ਗਵਾਈ ਇਕ ਵਾਰੀ ਦੇਜਾ دیدار ਸਾਈਆਂ ਅਸੀਂ ਹੋਈਏ ਦੁਨ ਸਵਾਈ ਬੈਠੇ ਹਾਂ ਤੇਰੀ ਦਰ ਤੇ ਦਾਤਾ ਕਿਤੇ ਰਹੀਏ ਨਾ ਤੇਰੇ ਹਾਈ ਪਰ ਆਸ ਦਾ ਪੱਲਾ ਨਾ ਛੁੱਟੇ ਇਹ ਕਰ ਦੇ ਮੇਰ ਅਸਾਂ ਤੇ ਜੀਵਿਏ ਮਰੀਏ ਦਰ ਤੇਰੇ ਤੇ ਮਿਲਿਆ ਸਮਾ ਮਸਾਈ ਜੀਵਿਏ ਮਰੀਏ ਦਰ ਤੇ ਰੀਤੇ ਮਿਲਿਆ ਸਮਾ ਮਸਾਈ ਧੰਨਵਾਦ ਅਗਲੀ ਕਵਿਤਾ ਸਾਕਾ ਚਮਕੌਰ ਸਾਹਿਬ ਗੜੀਏ ਚਮਕੌਰ ਦੀ ਅਮਰ ਕਰਨ ਤੈਨੂੰ ਅਜ ਇੱਕ ਸੋਹਣਾ ਕਾਮਲ ਫਕੀਰ ਆਇਆ ਛੱਡ ਕੇ ਪੂਰੀ ਆਨੰਦ ਦੀ ਨੂੰ ਅੱਜ ਏ ਹਿੰਦ ਦੇ ਪੀਰਾਂ ਦਾ ਪੀਰ ਆਇਆ ਦੋ ਵੱਡੇ ਪੁੱਤਰਾਂ ਤੇ ਕੁਝ ਸਿੰਘਾਂ ਨੂੰ ਨਾਲ ਲੈ ਕੇ ਅੱਜ ਕੁਝ ਕਰ ਗੁਜ਼ਰਨ ਲਈ ਤਿਆਰ ਆਇਆ ਰੱਖੀ ਸਾंभ ਕੇ ਇਹ ਅਮਾਨਤਾ ਉਸਦਿਆਂ ਨੂੰ ਅੱਜ ਜਿਹੜੀਆਂ ਆਪਣੇ ਨਾਲ ਲਿਆਇਆ ਜਿੰਦਾ ਛੋਟੀਆਂ ਤੇ ਪੈਂਡੇ ਨੇ ਬਹੁਤ ਲੰਮੇ ਜਿੰਦਾਂ ਛੋਟੀਆਂ ਤੇ ਪੈਂਡੇ ਨੇ ਬਹੁਤ ਲੰਮੇ ਅੱਜ ਅਚਰਜ ਹੀ ਖੇਡ ਵਰਤਾਨ ਆਇਆ ਵੇਖੀ ਵੈਰੀਆਂ ਨੇ ਵੀ ਤੇਰੇ ਦਰ ਤੇ ਅੱਜ ਚੌਗਿਰ ਦੇ ਡੇਰਾ ਹੈ ਆਣ ਲਾਇਆ ਪਰ ਚੁੱਪ ਕਰਕੇ ਕਿਵੇਂ ਬੈਠਣਗੇ ਅੱਜ ਪਰ ਚੁੱਪ ਕਰਕੇ ਕਿਵੇਂ ਬੈਠਣਗੇ ਅੱਜ ਇਹ ਦਸ਼ਮੇਸ਼ ਪਿਤਾ ਦੇ लाਡ ਦੁਲਾਰੇ ਸਿੱਖੀ ਦੀ ਆਨ ਬੰਗ ਤੇ ਸ਼ਾਨ ਦੀ ਰੱਖਿਆ ਲਈ ਜੰਗ ਵਿੱਚ ਜੂਝਣਗੇ ਪਿਤਾ ਦੇ ਰਾਜ ਦੁਲਾਰੇ ਪਹਿਲਾ ਵੀਰ ਅਜੀਤ ਸਿੰਘ ਜੀ ਜਾਣਗੇ ਅੱਜ ਜੰਗ ਵਿੱਚ ਸ਼ਹਾਦਤ ਦਾ ਜਾਮ ਪੀਣ ਦੇ ਲਈ ਫਿਰ ਵੀਰ ਜੁਝਾਰ ਸਿੰਘ ਜੀ ਜਾਣਗੇ ਅੱਜ ਆਪਣੇ ਤੇਗ ਦੇ ਕਰਤੱਵ ਦਿਖਾਉਣ ਦੇ ਲਈ ਦੋਵੇਂ ਵੀਰ ਇਕੱਠੇ ਜਾਣਗੇ ਵੇਖੀ ਅੱਜ ਦਾਦੇ ਤੇਗ ਬਹਾਦਰ ਦੀ ਗੋਦੀ ਚ ਸਮਾਨ ਦੇ ਲਈ ਨਾਲੇ ਹੋਰ ਵੀ ਸਿੰਘ ਸ਼ਹੀਦਿਆਂ ਪਾਣਗੇ ਅੱਜ ਪਿਤਾ ਦਸ਼ਮੀਸ਼ ਦੀਆਂ ਖੁਸ਼ੀਆਂ ਦੇ ਸੁੱਖ ਮਨਾਉਣ ਦੇ ਲਈ ਇੱਕ ਅਨੁੱਖੀ ਹੀ ਖੇਡ ਵਰਤਾ ਕੇ ਵੇਖੀ ਅੱਜ ਪਿਤਾ ਦਸ਼ਮੀਸ਼ ਤੈਨੂੰ ਅਮਰ ਕਰ ਜਾਣਗੇ ਮਾਰ ਕੇ ਢਾੜੀ ਨਿਕਲਣਗੇ ਦੁਸ਼ਮਨ ਫੌਜ ਵਿੱਚੋਂ ਅੱਜ ਇੱਕ ਮਹਾਨ ਤੀਰਥ ਉਸਾਰ ਦੇਣਗੇ ਇਸ ਮਹਾਨ ਤੀਰਥ ਉਤੇ ਹਮੇਸ਼ਾ ਹੀ ਸੰਗਤਾਂ ਸਜਦਾ ਕਰਨ ਆਉਂਦੀਆਂ ਰਹਿਣਗੀਆਂ ਦਸ਼ਮੇਸ਼ ਪਿਤਾ ਦੇ ਲਾਲਾਂ ਤੇ ਸਿੰਘਾਂ ਦੀਆਂ ਕੁਰਬਾਨੀਆਂ ਯਾਦ ਕਰਦੀਆਂ ਰਹਿਣਗੀਆਂ ਦਸ਼ਮੇਸ਼ ਪਿਤਾ ਦੇ ਲਾਲਾਂ ਤੇ ਸਿੰਘਾਂ ਦੀਆਂ ਕੁਰਬਾਨੀਆਂ ਯਾਦ ਕਰਦੀਆਂ ਰਹਿਣਗੀਆਂ ਧੰਵਾਦ ਅਗਲੀ ਕਵਿਤਾ ਖੂਨੀ ਦੀਵਾਰ ਸੁੰਨੀ ਸਰਹੰਦ ਦੀ ਖੂਨੀ ਦੀਵਾਰੇ ਕਿਵੇਂ ਤੁਲ ਕੋਈ ਛੋਟੇ ਲਾਲ ਪਿਆਰੇ ਸੁੰਨੀ ਸਰਹੰਦ ਦੀ ਖੂਨੀ ਦੀਵਾਰੇ ਕਿਵੇਂ ਤੁਲ ਕੋਈ ਛੋਟੇ ਲਾਲ ਪਿਆਰੇ ਤੂੰ ਇੱਕੋ ਇੱਕ ਗਵਾ ਬਣੀ ਇਸ ਸਾਕੇ ਦੀ ਹੁਣ ਕਿਉਂ ਚੁੱਪ ਹੋਈ ਸਭ ਕੁਝ ਗਵਾਕੇ ਨੀ 10 ਲਾਲਾਂ ਨਾਲ ਕਿਵੇਂ ਕਹਿਰ ਕਮਾਇਆ ਕੀ ਕੀ ਲਾਲਚ ਦਿੱਤੇ ਕਿਵੇਂ ਕਿਵੇਂ ਅਜ਼ਮਾਇਆ ਐਨੀ ਵੱਡੀ ਫੌਜ ਵਿੱਚ ਕਿਵੇਂ ਰਹੇ ਅਡੋਲ ਸੀ ਕਿਵੇਂ ਕਿਵੇਂ ਤੋਲ ਗਏ ਪੂਰਾ ਪੂਰਾ ਉਹ ਤੋਲ ਨੀ ਸੋਹਣੇ ਮੁਖ ਤੋਂ ਬੋਲੇ ਕਿ ਚੁੱਪ ਕਰਕੇ ਤੁਰ ਗਏ ਸਾਡੇ ਉੱਤੇ ਉਪਕਾਰ ਕਰ ਗਏ ਕੀ ਐਸਾਨ ਕਰ ਗਏ ਕੁਝ ਤੇ ਬੋਲ ਪਿਆਰੀਏ ਕਰ ਸਾਡੇ ਤੇ ਐਸਾਨ ਚਾਰ ਦਿਨਾਂ ਦੀ ਇਹ ਜ਼ਿੰਦਗਾਨੀ ਅਸੀਂ ਦਿਨਾਂ ਦੇ ਮਹਿਮਾਨ ਬਾਕੀ ਰਹਿੰਦੀ ਜ਼ਿੰਦਗੀ ਉਹਨਾਂ ਦੀ ਯਾਦ ਮਨਾ ਲਈ ਕੁਝ ਤੇ ਕੁਝ ਤੇ ਆਪਣੇ ਸਾਹਾਂ ਨੂੰ ਸਫਲਾ ਕਰ ਲਈਏ ਇਹੋ ਜਈ ਕੁਰਬਾਨੀ ਨਾ ਕਦੇ ਹੋਈ ਨਾ ਹੋਣੀ ਏ ਇਹੋ ਜੇ ਸਾਕੇ ਤੇ ਹੋਣੀ ਵੀ ਹੋਈ ਰੋਣੀ ਏ ਤੂੰ ਕਿਵੇਂ ਬੋਲੇਂਗੀ ਵੈਰਣੀ ਕਿਹੜੀ ਚੰਗੀ ਕੀਤੀ ਪਰ ਇੱਕ ਵਾਰੀ ਦਾਸਤਾਂ ਦੇ ਕਿਵੇਂ ਇਹ ਬੀਤੀ ਪਰ ਵੇਖ ਲਇਓ ਕਿੰਨੇ ਨੇ ਪਰਉਪਕਾਰੀ ਤੈਨੂੰ ਵੀ ਅਜ ਪੂਜਦੀ ਇਹ ਸੰਗਤ ਸਾਰੇ ਲਾਲਾਂ ਦੀ ਯਾਦ ਵਿੱਚ ਮੇਲੇ ਲੱਗੇ ਰਹਿਣਗੇ ਤੈਨੂੰ ਵੀ ਲੋਕੀ ਹਮੇਸ਼ਾ ਪੂਜਦੇ ਰਹਿਣਗੇ ਤੈਨੂੰ ਵੀ ਲੋਕੀ ਹਮੇਸ਼ਾ ਪੂਜਦੇ ਰਹਿਣਗੇ ਧੰਨਵਾਦ ਅਗਲੀ ਕਵਿਤਾ ਦੀਵਾਰ ਦਾ ਜਵਾਬ ਤੜਪ ਕੇ ਦੀਵਾਰ ཕੁੱਬਾ ਮਾਰਦਾ ਸੀ ਨਹੀਂ ਕੋਈ ਵੀ ਗੱਲ ਰਹੀ ਮੇਰੇ ਵੱਸ ਦੀ ਭੈੜਾ ਗੰਗੂ ਲਾਲਚ ਵਿੱਚ ਕਹਿਰ ਕਮਾ ਗਿਆ ਸੁਚਾਨੰਦ ਦੀਆਂ ਅੱਖਾਂ ਅੱਗੇ ਨੇਰ ਸੇ ਛਾ ਗਿਆ ਬੜੇ ਦਿੱਤੇ ਲਾਲਚ ਸੂਬੇ ਨੇ ਸਰਦਾਰੀਆਂ ਦੇ ਕਹਿੰਦੇ ਸੀ ਡੋਲੇ ਦੇਾਂਗੇ ਰਾਜ ਦੁਲਾਰੀਆਂ ਦੇ ਪਰ ਉਹ ਕਦੋਂ ਡੋਲਦੇ ਸੀ ਪੁੱਤਰ ਦਸ਼ਮੇਸ਼ ਦੇ ਕਹਿੰਦੇ ਛੇਤੀ ਕਰ ਸੂਬਿਆ ਸਾਨੂੰ ਦਾਦੇ ਕੋਲ ਭੇਜ ਦੇ ਅਸੀਂ ਅੱਖ ਨਾਲ ਜੀਣਾ ਤੇ ਅੱਖ ਨਾਲ ਮਰਨਾ ਨਹੀਂ ਕਿਸੇ ਨਾਲ ਵੀ ਧਰਮ ਦਾ ਸੌਦਾ ਕਰਨਾ ਆਪਣੇ ਖੂਨ ਨਾਲ ਬਣਾਉਣਾ ਮਹਿਲ ਸਿੱਖੀ ਦਾ ਦੇ ਕੇ ਸ਼ਹੀਦੀਆਂ ਆਪਣਾ ਇਤਿਹਾਸ ਹੈ ਲਿਖੀ ਦਾ ਮੈਂ ਹੈਰਾਨ ਸੀ ਉਹ ਕਿਸ ਕਮੜੇ ਮੈਂ ਹੈਰਾਨ ਸੀ ਉਹ ਕਿਸ ਅਮੜੀ ਦੇ ਜਾਏ ਐਡੇ ਦਲੇਰ ਸੂਰਮੇ ਬਾਲ ਉਹ ਬਾਬੇ ਕਹਾਏ ਮੈਂ ਹੈਰਾਨ ਸੀ ਉਹ ਕਿਸ ਅਮੜੀ ਦੇ ਜਾਏ ਐਡੇ ਦਲੇਰ ਸੂਰਮੇ ਬਾਲ ਉਹ ਬਾਬੇ ਕਹਾਏ ਜੋ ਉਹ ਕਰ ਗਏ ਉਹ ਕਿਸੇ ਦੀ ਜੋ ਉਹ ਕਰ ਗਏ ਉਹ ਕਿਸੇ ਵੀ ਨਹੀਂ ਕੀਤਾ ਮੈਂ ਵੀ ਇਹ ਵੇਖ ਵੇਖ ਖੋਨ ਦਾ ਕੁੱਟ ਪੀਤਾ ਨਹੀਂ ਮੰਨੀ ਨੋਨਾ ਜ਼ਾਲਮ ਸਰਕਾਰ ਦੀ ਦੇ ਕੇ ਖੋਨ ਆਪਣਾ ਨਹੀਂ ਸਿੱਖੀ ਦੇ ਉਸਾਰਤੀ ਤਨ ਤਨ ਦਸ਼ਮੇਸ਼ ਪਿਤਾ ਤਨ ਤੇਰੀ ਕਮਾਈ ਏ ਤੇਰਿਆਂ ਲਾਲਾਂ ਨੇ ਸ਼ਾਨ ਸਿੱਖੀ ਦੀ ਬਣਾਈ ਏ ਸ਼ਾਲਾ ਸਿੱਖੀ ਵਧੇ ਫੁੱਲੇ ਪਿਤਾ ਦਸ਼ਮੇਸ਼ ਦੀ ਇਹਨਾਂ ਕੁਰਬਾਨੀਆਂ ਨੂੰ ਯਾਦ ਰੱਖਿਓ ਹਮੇਸ਼ਾ ਜੀ ਇਹਨਾਂ ਕੁਰਬਾਨੀਆਂ ਨੂੰ ਯਾਦ ਰੱਖਿਓ ਹਮੇਸ਼ਾ ਜੀ ਧੰਵਾਦ ਅਗਲੀ ਕਵਿਤਾ ਚਰਨੇ ਪਰਬਤ ਦੀ ਹਿੱਕ ਵਿੱਚੋਂ ਨਿਕਲੇ ਸੀ ਦੋ ਚਰਨੇ ਵਾਹੋਦਾਹੀ ਨਿਕਲ ਪਏ ਸੀ ਉਹ ਸਿਰ ਪਰਨੇ ਪਰਬਤ ਦੀ ਹਿੱਕ ਵਿੱਚੋਂ ਨਿਕਲੇ ਸੀ ਦੋ ਚਰਨੇ ਵਾਹੋ ਦਾਹੀ ਨਿਕਲ ਪਈ ਸੀ ਉਹ ਸਿਰ ਪਰ ਨਹੀਂ ਦੌੜੀ ਜਾਂਦੇ ਖੁਸ਼ੀ ਮਨਾਉਂਦੇ ਖੁਸ਼ੀ ਚ ਖੀਵੇ ਹੋਏ ਗੀਤ ਗਾਉਂਦੇ ਨੱਚਦੇ ਜਾਂਦੇ ਵੱਲ ਨੀਵੇਂ ਨੂੰ ਹੋਏ ਠੰਡਾ ਠੰਡਾ ਨਿਰਮਲ ਪਾਣੀ ਜਾਂਦੇ ਉਹ ਵਰਤਾਉਂਦੇ ਪਿਆਸੇ ਰਹੀਆਂ ਦੀ ਜਾਂਦੇ ਸੀ ਪਿਆਸ 부ਝਾਉਂਦੇ ਮਾਣ ਮੱਤੇ ਉਹ ਸੋ ਸਾਗਰ ਵੱਲ ਮਿਲਣ ਵਾਸਤੇ ਚੱਲੇ ਪੱਥਰਾਂ ਦੇ ਠੇਡੇ ਉਹ ਖਾਂਦੇ ਹੋ ਗਏ ਕੱਲੇ ਕੱਲੇ ਇੱਕ ਮਿਲ ਗਿਆ ਨਦੀ 'ਚ ਜਾ ਕੇ ਇੱਕ ਮਿਲ ਗਿਆ ਨਦੀ 'ਚ ਜਾ ਕੇ ਚਾਲ ਆਪਣੀ ਭੁੱਲਿਆ ਦੂਜਾ ਸੁੱਕੀ ਧਰਤੀ ਵੱਲ ਹੋ ਕੇ ਜਾ ਉਸ ਤੇ ਡੁੱਲਿਆ ਨਦੀ ਵਿੱਚ ਸਮਾ ਕੇ ਉਹ ਰਵਾ ਰਵੀ ਹੋ ਚੱਲਿਆ ਆਪਣਾ ਨਾਂ ਮਿਟਾ ਕੇ ਉਹ ਨਦੀ ਰੂਪ ਹੋ ਚੱਲਿਆ ਦੂਜਾ ਘਟਦਾ ਘਟ ਗਿਆ ਚਿੱਕੜ ਬਣ ਕੇ ਸੁੱਕਿਆ ਕੱਲੇ ਹੋ ਕੇ ਉਹ ਸੀ ਆਪਣੇ ਹੰਕਾਰ ਵਿੱਚ ਮੁੱਕਿਆ ਨਦੀ ਸੀ ਸੱਜੇ ਸੱਜੇ ਸੋ ਸਾਗਰ ਵੱਲ ਚੱਲੀ ਝਰਨੇ ਨੂੰ ਨਾਲ ਲੈ ਕੇ ਉਹ ਹੋ ਗਈ ਸੀ ਝੱਲੀ ਕਿਸੇ ਅਕੈ ਆਨੰਦ ਵਿੱਚ ਵਿਸਮਾਦ ਸੀ ਉਹ ਹੋਈ ਅਚੁੱਪ ਲੈ ਜਾਂਦੀ ਸੀ ਉਹ ਖੁਸ਼ ਬੇਹਸਾਬ ਹੋਈ ਅੱਗੋਂ ਸ਼ੋ ਨੱਡੜਾਵੀ ਸੀ ਬਾਹ ਅੱਡੀ ਖਲੋਇਆ ਉਸ ਨੇ ਝਰਨੇ ਨਦੀ ਨੂੰ ਸੀ ਆਪਣੇ ਵਿੱਚ ਸਮੋਇਆ ਇੱਥੇ ਸਾਰੇ ਨਾਂ ਮਿਟ ਗਏ ਬਸ ਸਾਗਰ ਹੋ ਗਿਆ ਇੱਥੇ ਸਾਰੇ ਨਾਂ ਮਿਟ ਗਏ ਬਸ ਸਾਗਰ ਹੋ ਗਿਆ ਨਾ ਨਦੀਆਂ ਝਰਨੇ ਨਾ ਨਾਲੇ ਬਸ ਇੱਕ ਰੂਪ ਹੋ ਗਿਆ ਬਸ ਇੱਕ ਰੂਪ ਹੋ ਗਿਆ ਧੰਨਵਾਦ ਅਗਲੀ ਕਵਿਤਾ ਹੈ ਮਨ ਕਦੀ ਮਾਰਦਾ ਉੱਚੇ ਅੰਮ੍ਰੀ ਉਡਾਰੀਆਂ ਤੂੰ ਪੰਛੀਆਂ ਨੂੰ ਵੀ ਮਾਤ ਪਾ ਦੇਣਾ ਕਦੀ ਡੂੰਗੇ ਸਮੁੰਦਰੀ ਲਾਗੋਤੇ ਸੁੱਚੇ ਮੋਤੀ ਕੱਢ ਲਿਆ ਦੇਣਾ ਕਦੀ ਧਰਤੀ ਤੇ ਡਿਗਦਾ ਮੁੱਦੇ ਮੂੰ ਕਦੀ ਲਹਿਰਾਂ ਵਿੱਚ ਗਵਾਚ ਜਾਣਾ ਕਦੀ ਤਿਤਲੀ ਬਣ ਕੇ ਫੁੱਲਾਂ ਤੇ ਜਾ ਬੈਠੇ ਕਦੀ ਪੌਰਾ ਬਣ ਫੁੱਲ ਚ ਸਮਾ ਜਾਣਾ ਐ ਮਨਾ ਮੈਂ ਤੇਰਾ ਅੰਤ ਨਹੀਂ ਪਾਇਆ ਤੂੰ ਕੀ ਕੀ ਕਰਮ ਕਮਾ ਜਾਣਾ ਤੇਰੇ ਸਿਰਜਣਹਾਰੇ ਨੂੰ ਕਰਾਂ ਸਜਦਾ ਹਰ ਰੂਹ ਨਾਲ ਤੈਨੂੰ ਲਾਹ ਦਿੱਤਾ ਆਪ ਲੁੱਕ ਕੇ ਬੈਠ ਗਿਆ ਸਾਰਿਆਂ ਵਿੱਚ ਤੇ ਤੈਨੂੰ ਲੱਭਣ ਦੇ ਵਾਸਤੇ ਲਾਹ ਦਿੱਤਾ ਲੱਭ ਲੈ ਉਸ ਨੂੰ ਸਾਰੇ ਰੰਗਾਂ ਦੇ ਵਿੱਚੋਂ ਖੁਸ਼ਬੂ ਮਾਣ ਲੈ ਉਸ ਤੇ ਪਿਆਰ ਵਾਲੀ ਉਹ ਗੁਣਾ ਦਾ ਸਾਗਰ ਹੈ ਪਿਆਰਾ ਗੋਤਾ ਉਸ ਵਿੱਚ ਲਾ ਇੱਕ ਵਾਰੀ ਸੋਹਣੇ ਪ੍ਰੀਤਮ ਦੇ ਸੋਹਣੇ ਦੇਸ਼ ਦੀ ਤੂੰ ਲੰਮੀ ਮਾਰੂ ਡਾਰੀ ਇੱਕ ਵਾਰੀ ਜੇਕਰ ਰੀਝ ਜਾਏ ਸਾਈ ਮੇਰਾ ਜੇਕਰ ਰੀਝ ਜਾਏ ਸਾਈ ਮੇਰਾ ਸੀਨੇ ਆਪਣੇ ਨਾਲ ਲਾ ਲਏਗਾ ਤੇਰੇ ਤੇ ਮੇਰੇ ਦਾ ਫਰਕ ਮਿਟਾ ਕੇ ਉਹ ਘੁੱਟ ਗਲਵਕੜੀ ਪਾ ਲਏਗਾ ਤੇਰੇ ਤੇ ਮੇਰੇ ਦਾ ਫਰਕ ਮਿਟਾ ਕੇ ਉਹ ਘੁੱਟ ਗਲਵਕੜੀ ਪਾ ਲਏਗਾ ਧੰਨਵਾਦ ਅਗਲੀ ਕਵਿਤਾ ਹੈ ਸਮੇਂ ਦੀ گردش ਸਮੇਂ ਦੀ گردش ਦੀ ਕੈਸੀ ਇਹ ਹਵਾ ਚੱਲੀ ਸਮੇਂ ਦੀ گردش ਦੀ ਕੈਸੀ ਇਹ ਹਵਾ ਚੱਲੀ ਅਸੀਂ ਦਸਦੇ ਹਾਂ ਧਰਮੀ ਪਰ ਧਰਮ ਨਹੀਂ ਪੱਲੇ ਏ ਕੈਸੀ ਹਵਾ ਬੇਵਫਾ ਚੱਲੀ ਪਾਪ ਪਖੰਡ ਦੀ ਮੈਲੀ ਚਾਦਰ ਹੀਟ ਏ ਕੈਸੀ ਅਣਹੋਣੀ ਗੱਲ ਚੱਲੀ ਸੱਚ ਨੂੰ ਪਿੱਛੇ ਛੱਡ ਕੇ ਅੱਜ ਦੁਨੀਆ ਪਖੰਡ ਪਿੱਛੇ ਹੋ ਗਈ ਚੱਲੀ ਪਰ ਹੈ ਕੋਈ ਟਾਵਾਂ ਟਾਵਾਂ ਦੀਵਾ ਪਰ ਹੈ ਕੋਈ ਤਵਾਂ ਤਵੰਦੀਵਾ ਜੋ ਅੱਜ ਵੀ ਆਪਣੀ ਲੋ ਕਰਦਾ ਲੈ ਕੇ ਚਾਨਣ ਗੁਰੂ ਗ੍ਰੰਥ ਸਾਹਿਬ ਤੋਂ ਪਰਉਪਕਾਰ ਸੰਸਾਰ ਵਿੱਚ ਉਹ ਕਰਦਾ ਬਖਸ਼ੀ ਮਾਣ ਨਿਮਾਣੇ ਨੂੰ ਦਾਤਾ ਬਖਸ਼ੀ ਮਾਣ ਨਿਮਾਣੇ ਨੂੰ ਦਾਤਾ ਮਾਣ ਨਾਲ ਜੀਣਾ ਸਿਖਾ ਦੇਵੀ ਅਸੀਂ ਮਰ ਮੁੱਕੇ ਆਪਣੇ ਮਾਣ ਵਿੱਚ ਜੀਵਨ ਜੀਨ ਦੀ ਜਾਚ ਸਿਖਾ ਦੇਵੀ ਸਿਖ ਸਿਖ ਕੇ ਸੱਚੇ ਸਿਖ ਬਣੀਏ ਇਹ ਉਪਦੇਸ਼ ਤੂੰ ਸਾਨੂੰ ਸੁਣਾ ਦੇਵੀ ਜਿਹੜੇ ਰਾਹ ਤੇ ਗਏ ਤੇਰੇ ਪਿਆਰ ਵਾਲੇ ਉਸ ਰਾਹ ਤੇ ਪੰਦੀ ਬਣਾ ਦੇਵੀ ਚੱਲ ਚੱਲ ਕੇ ਪਹੁੰਚੀਏ ਦਰ ਤੇਰੇ ਤੇ ਚੱਲ ਚੱਲ ਕੇ ਪਹੁੰਚੀਏ ਦਰ ਤੇਰੇ ਤੇ ਆਇਆ ਅੱਗੋਂ ਗਲ ਵਕੜੀ ਪਾਲਮੀ ਇਕ ਤੇਰੇ ਪਿਆਰ ਦੀ ਤਾੰਗ ਦਾਤਾ ਸਾਡੇ ਦਿਲ ਵਿੱਚ ਦੀਪ ਜਗਾ ਦੇਵੇਂ ਕਿਤੇ ਥਿੜਕ ਨਾ ਜਾਈਏ ਤਿਲਕਣ ਬਾਜ਼ੀ ਵਿੱਚ ਕਿਤੇ ਥਿੜਕ ਨਾ ਜਾਈਏ ਤਿਲਕਣ ਬਾਜ਼ੀ ਵਿੱਚ ਵੇਖੀ ਦਿਗਦਿਆਂ ਨੂੰ ਆਪ ਸਮਝਾ ਲਵਾਂ ਮੀ ਦੇਕੇ ਨਿੱਗ ਆਪਣੀ ਪਿਆਰੀ ਗੋਦ ਦਾ ਸੀਨੇ ਆਪਣੀ ਦੇ ਨਾਲ ਲਾ ਲਵਾਂ ਮੀ ਸਦਾ ਤੇਰੇ ਉਪਕਾਰ ਚ ਰਹੀਏ ਜਿਉਂਦੇ ਸਦਾ ਤੇਰੀ ਉਪਕਾਰਾਂ ਵਿੱਚ ਰਹੀਏ ਜਿਉਂਦੇ ਇਉਂ ਜੀਵਨ ਦੀ ਜਾਚ ਸਿਖਾ ਦੇਵੀਂ ਇਉਂ ਜੀਵਨ ਦੀ ਜਾਚ ਸਿਖਾ ਦੇਵੀਂ ਧੰਨਵਾਦ ਅਗਲੀ ਕਵਿਤਾ ਇੱਕ ਦਰਦ ਕੌਣ ਬਚਾਏ ਇਸ ਝੁੱਲਦੀ ਹਨੇਰੀ ਵਿੱਚੋਂ ਕੌਣ ਕੱਢੇ ਚੁਬਦਿਆਂ ਕੰਡਿਆਂ ਨੂੰ ਇਹ ਕੀ ਹਵਾ ਲੱਗ ਗਈ ਰੱਬਾ ਤੇਰੇ ਸੋਹਣੇ ਬਣਾਈ ਬੰਦਿਆਂ ਨੂੰ ਕੌਣ ਬਚਾਈ ਇਸ ਝੁੱਲ ਦੀ ਹਨੇਰੀ ਵਿੱਚੋਂ ਕੌਣ ਕੱਢੇ ਚੁਬਦਿਆਂ ਕੰਡਿਆਂ ਨੂੰ ਇਹ ਕੀ ਹਵਾ ਲੱਗ ਗਈ ਰੱਬਾ ਤੇਰੇ ਸੋਹਣੇ ਬਣਾਏ ਬੰਦਿਆਂ ਨੂੰ ਕਿੱਥੋਂ ਚੱਲ ਪਈ ਹਨੇਰੀ ਪਤਿਤ ਪੁਣੇ ਦੀ ਕਿਵੇਂ ਤੀਰ ਚਲਾਏ ਨਸ਼ਿਆਂ ਨੇ ਕਿਸ ਘਮਣ ਘੇਰੀ ਚ ਫਸ ਗਏ ਕੀ ਕੀਤਾ ਜ਼ਹਿਰ ਚ ਗਰਸਿਆ ਨੇ ਜ਼ਰਾ ਠਹਿਰੋ ਕੁਝ ਇੱਕ ਪਲ ਲਈ ਕੁਝ ਤੇ ਸੋਚ ਵਿਚਾਰ ਕਰੋ ਅੱਖਾਂ ਮੀਟ ਲਓ ਇਹਨਾਂ అలਮਤਾਂ ਵੱਲੋਂ ਅੰਦਰ ਬੈਠੇ ਰੱਬ ਦਾ ਦੀਦਾਰ ਕਰੋ ਹੁਣ ਤੇ ਛੱਡੋ ਇਹਨਾਂ ਵਿਕਾਰਾਂ ਨੂੰ ਇਹਨਾਂ ਨਾਲ ਕਿਸੇ ਨੇ ਕੀ ਖਟਿਆ ਇਹਨਾਂ ਕੀਤੀ ਬਰਬਾਦੀ ਸਭ ਪਾਸੇ ਤੁਹਾਡਾ ਇੱਜ਼ਤ ਮਾਨ ਵੀ ਗਿਆ ਲੁੱਟਿਆ ਪਿਆਰ ਨਾਲ ਇਸ ਮਨ ਨੂੰ ਸਮਝਾ ਲਵੋ ਸਤ ਗੁਰੂ ਦੇ ਸਨਮੁਖੇ ਹੋ ਜਾਵੀਂ ਆਪਣੀਆਂ ਸਾਰੀਆਂ ਭੁੱਲਾਂ ਬਖਸ਼ਾ ਲਵੋ ਜੀਵਨ ਤੁਹਾਡਾ ਸਾਰਾ ਸੁਖੀ ਹੋ ਜਾਵੀਂ ਜੀਵਨ ਤੁਹਾਡਾ ਸਾਰਾ ਸੁਖੀ ਹੋ ਜਾਵੀਂ ਧੰਨਵਾਦ ਅਗਲੀ ਕਵਿਤਾ ਹੈ ਸੁਪਨਾ ਇੱਕ ਸੁਪਨਾ ਹੈ ਖੁੱਲ੍ਹੀ ਅੱਖ ਦਾ ਇੱਕ ਅੱਖ ਬੰਦ ਕੀਤਿਆਂ ਆਵੇ ਇੱਕ ਸੁਪਨਾ ਹੈ ਖੁੱਲ੍ਹੀ ਅੱਖ ਦਾ ਇੱਕ ਅੱਖ ਬੰਦ ਕੀਤਿਆਂ ਆਵੇ ਸੁਪਨਿਆਂ ਦੀ ਅਨੋਖੀ ਦੁਨੀਆ ਪਈ ਸਾਨੂੰ ਚੱਕਰਾਂ ਵਿੱਚ ਪਾਵੇ ਇੱਕ ਸੁਪਨੇ ਦੇ ਵਿੱਚ ਸੁਪਨਾ ਦੇਖਾਂ ਇੱਕ ਸੁਪਨੇ ਦੇ ਵਿੱਚ ਸੁਪਨਾ ਦੇਖਾਂ ਕਦੀ ਉਹ ਮੈਨੂੰ ਚੰਗਾ ਲੱਗੇ ਕੀ ਕਰਾਂ ਕੁਝ ਸਮਝ ਨਾ ਆਵੇ ਕੀ ਕੀ ਆਵੇ ਇਹਨਾਂ ਅੱਖਾਂ ਅਗੇ ਇੱਕ ਸੁਪਨੇ ਵਿੱਚ ਕੁਝ ਮਿਲ ਗਿਆ ਇੱਕ ਸੁਪਨੇ ਦੇ ਵਿੱਚ ਕੁਝ ਮਿਲ ਗਿਆ ਦੇ ਗਿਆ ਖੁਸ਼ੀਆਂ ਉਪਾਰੀ ਇੱਕ ਸੁਪਨੇ ਵਿੱਚ ਪਿਆ ਵਿਛੋੜਾ ਦੇ ਗਿਆ ਦੁੱਖਾਂ ਦੀ ਭਰੀ ਪਟਾਰੀ ਦੁੱਖ ਤੇ ਸੁੱਖ ਦੋਵੇਂ ਹੀ ਸੁਪਨੇ ਦੁੱਖ ਤੇ ਸੁੱਖ ਦੋਵੇਂ ਹੀ ਸੁਪਨੇ ਅਸੀਂ ਕਦੀ ਹੱਸੇ ਕਦੀ ਰੋਏ ਹੈਰਾਨ ਹੋ ਗਏ ਇਹਨਾਂ ਸੁਪਨਿਆਂ ਤੋਂ ਅਸੀਂ ਆਪਣੇ ਆਪ ਤੋਂ ਦੂਰ ਹੋਏ ਬੈਠ ਜਾਈਏ ਕੋਲ ਆਪਣੇ ਪ੍ਰੀਤਮ ਨਾਮ ਦਾ ਰੰਗ ਮਾਣ ਲਈ ਨਿਕਲ ਕੇ ਨਾ ਸੁਪਨਿਆਂ ਵਿੱਚੋਂ ਹੁਣ ਆਪਣੇ ਆਪ ਨੂੰ ਪਛਾਣ ਲਈ ਸੁਵਾਸਾਂ ਦਾ ਏ ਅਨਮੋਲ ਖਜ਼ਾਨਾ ਸੁਵਾਸਾਂ ਦਾ ਏ ਅਨਮੋਲ ਖਜ਼ਾਨਾ ਸੁਪਨਿਆਂ ਵਿੱਚ ਨਾ ਗਵਾ ਲਈ ਟਿਕ ਜਾਈਏ ਕਰੀਏ ਵਿਚਾਰ ਇਸੀ ਐਵੇਂ ਨਾ ਇਹ ਸਭ ਲੁਟਾ ਦਈਏ ਟਿਕ ਜਾਈਏ ਕਰੀਏ ਵਿਚਾਰ ਇਸ ਦੀ ਐਵੇਂ ਨਾ ਇਹ ਸਭ ਲੁੱਟਾ ਲਈ ਧੰਨਵਾਦ ਕਵਿਤਾ ਹੈ ਆਸ ਕਿਤੇ ਮਿਲੇ ਪਿਆਰਾ ਤਾਂ ਦੱਸੀ ਉਹਨੂੰ ਪਲਕਾਂ ਆਪਣੀਆਂ ਅਸੀਂ ਵਿਚਾਈ ਬੈਠੇ ਕਰਕੇ ਵੇਸ ਬਹੁਤ ਅਸੀਂ ਥੱਕ ਗਏ ਆ ਤੇ ਹੁਣ ਸੂਲਾਂ ਦੀ ਸੇਜ ਬਣਾਈ ਬੈਠੇ ਕਿਤੇ ਮਿਲੇ ਪਿਆਰਾ ਤਾਂ ਦੱਸੀ ਉਸ ਨੂੰ ਪਲਕਾਂ ਆਪਣੀਆਂ ਅਸੀਂ ਵਿਛਾਈ ਬੈਠੇ ਕਰਕੇ ਵੇਸ ਬਹੁਤ ਅਸੀਂ ਥੱਕ ਗਏ ਆ ਤੇ ਹੁਣ 16 ਦੀ ਸੇਜ ਬਣਾਈ ਬੈਠੇ ਜਾਂਦੇ ਰਹੀਆ ਤੂੰ ਦੱਸੀ ਇਹ ਹਾਲ ਉਸ ਨੂੰ ਜਾਂਦੇ ਰਹੀਆ ਤੂੰ ਦੱਸੀ ਇਹ ਹਾਲ ਉਸ ਨੂੰ ਅਸੀਂ ਤਾਂਗ ਦੇ ਧਾਰ ਦੇ ਲਈ ਹੋਈਏ ਦੇ ਜਾਵੇ ਉਹ ਚਲ ਕੇ ਕੁਵਾਰੀ ਪਿਆਰਾ ਇਸਿਆਸ ਦੀ ਪਿਆਸ ਜਗਾਈ ਹੋਈਏ ਆਕੇ ਵਸ ਜਾਏ ਹਿਰਦੇ ਵਿੱਚ ਪਿਆਰਾ ਗੂੜੇ ਗੂੜੀ ਨੈਣਾ ਨੇ ਛੇ ਬਰਲਾਈ ਹੋਈਏ ਮਿਲ ਜਾਵੇ ਕਿਤੇ ਤਾਂ ਪਤਾ ਪੁੱਛ ਲਈ ਮਿਲ ਜਾਵੇ ਕਿਤੇ ਤਾਂ ਪਤਾ ਪੁੱਛ ਲਈ ਅਸੀਂ ਉਸ ਨੂੰ ਮਿਲਣ ਲਈ ਤਰਸ ਗਏ ਕੀ ਪਤਾ ਸਾਡੇ ਤੇ ਤਰਸ ਕਰ ਲੈ ਆਪ ਕੋਲ ਬੁਲਾ ਕੇ ਦਰਸ ਦੇ ਦੇਈ ਮਿਲ ਜਾਏ ਪਿਆਰਾ ਤਾਂ ਕਰਾਂਗੇ ਅਰਜ਼ ਮਿਲ ਜਾਏ ਪਿਆਰਾ ਤਾਂ ਕਰਾਂਗੇ ਅਰਜ਼ ਸਾਡੀ ਅਰਜ਼ੀ ਨੂੰ ਪਰਵਾਨ ਕਰ ਲਈ ਕਲਗੀ ਵਾਲਿਆ ਕਰੀ ਮੇਰ ਦੀ ਨਜ਼ਰ ਗੁਨਾਹ ਬਖਸ਼ ਸਾਡੇ ਬੇੜੀ ਬੰਨੇ ਲਾ ਦੇਈ ਇੱਕ ਵਾਰੀ ਬੁਲਾ ਲੈ ਚਰਨਾ ਵਿੱਚ ਪਿਆਰੇ ਇੱਕ ਵਾਰੀ ਬੁਲਾ ਲੈ ਚਰਨਾ ਵਿੱਚ ਪਿਆਰੇ ਫਿਰ ਕਦੀ ਵਿਛੋੜਾ ਨਾ ਪਾਵੀ ਜੇਕਰ ਕਦੀ ਵੀ ਭੁੱਲ ਕੇ ਵਿਛੜ ਜਾਈਏ ਵਾਹ ਫੜ ਕੇ ਚਰਨਾ 'ਚ ਬਿਠਾ ਲਵੀ ਜੇਕਰ ਕਦੀ ਵੀ ਭੁੱਲ ਕੇ ਵਿਛੜ ਜਾਈਏ ਵਾਹ ਫੜ ਕੇ ਚਰਨਾ 'ਚ ਬਿਠਾ ਲਵੀ ਧੰਨਵਾਦ ਕਵਿਤਾ ਹੈ ਦਸਤਾਰ ਮੈਂ ਨਹੀਂ ਸੀ ਪੁੱਤਰਾਂ ਤੇ ਕਫਨ ਪਾਇਆ ਮੈਂ ਨਹੀਂ ਸੀ ਪੁੱਤਰਾਂ ਤੇ ਕਫਨ ਪਾਇਆ ਮੈਂ ਸਿੰਘ ਤੇ ਪੁੱਤਰ ਨੇ ਇੱਕ ਜਾਣੇ ਮੈਂ ਨਹੀਂ ਸੀ ਜੰਜੂ ਨੂੰ ਲਾਉਣ ਦਿੱਤਾ ਕਿ ਮੈਂ ਸੀ ਕੋਈ ਤਿਲਕ ਲਾਣੇ ਦਿੱਤੀ ਸੀ ਕੁਰਬਾਨੀ ਪਿਤਾ ਦੀ ਦਿਲੇ ਅੰਦਰ ਅੰਦਰੋਂ ਟੁੱਟ ਵੇਖ ਮੁਗਲ ਜਰਵਾਣੇ ਮੈਂ ਸਭ ਕੁਝ ਖਾਲਸੇ ਤੋਂ ਵਾਰ ਦਿੱਤਾ ਕੀਤੇ ਸੀ ਜੰਗਲਾਂ ਵਿੱਚ ਭੁੰਜੇ ਵਿਛਾਉਣੇ ਮੈਂ ਦਿੱਤੀਆਂ ਸਰਦਾਰੀਆਂ ਖਾਲਸੇ ਨੂੰ ਮੈਂ ਦਿੱਤੀਆਂ ਸਰਦਾਰੀਆਂ ਖਾਲਸੇ ਨੂੰ ਸਿਰ ਉੱਚਾ ਚੁੱਕ ਜੀਣ ਦੀ ਜਾਚ ਦਿੱਤੀ ਮੈਂ ਭੇਡਾਂ ਤੋਂ ਸਿੰਘ ਸਰਦਾਰ ਬਣਾ ਕੇ ਕੇਸਾਂ ਉੱਤੇ ਸੋਹਣੀ ਦਸਤਾਰ ਦਿੱਤੀ ਪਰ ਤੁਸੀਂ ਕੀ ਕੀਤਾ ਮੇਰੇ ਬੱਚਿਓ ਕੀ ਕੀ ਤੇ ਉਹ ਕਾਰੰਦਾ ਮੁੱਲ ਪਾਇਆ ਤੁਸੀਂ ਆਪਣੇ ਹੱਥਾਂ ਨਾਲ ਹੀ ਆਪਣੇ ਕੇਸਾਂ ਤੇ ਦਸਤਾਰਾਂ ਨੂੰ ਆਪ ਲਾਇਆ ਸਿੱਖਿਆ ਲਓ ਨਾ ਆਪਣੇ ਵੀਰਾਂ ਕੋਲੋਂ ਜਿਨ੍ਹਾਂ ਸਿਰ ਦਿੱਤਾ ਸਦਕ ਨਹੀਂ ਡੁਲਾਇਆ ਸਿਰ ਦੀ ਦਸਤਾਰ ਨਹੀਂ ਲੈਣ ਦਿੱਤੀ ਭਾਵੇਂ ਬੰਦ-ਬੰਦ ਸੀ ਕਟਵਾਇਆ ਤੁਸੀਂ ਰਾਜ ਭਾਗ ਮਾਣੋ ਭਾਵੇਂ ਲੱਖ ਵਾਰੀ ਪਰ ਸਿੱਖੀ ਦੀ ਸ਼ਾਨ ਬਰਕਰਾਰ ਰੱਖੋ ਇਹ ਹੈ ਤੁਹਾਡਾ ਅਨਮੋਲ ਸਰਮਾਇਆ ਇਸ ਦੀ ਸਦਾ ਹੀ ਤੁਸੀਂ ਸੰਭਾਲ ਰੱਖੋ ਕਲਗੀਧਰ ਪਿਤਾ ਨੂੰ ਯਾਦ ਕਰਕੇ ਸਾਡਾ ਸਿਰ ਹਮੇਸ਼ਾ ਹੀ ਝੁਕੇ ਸਿਰ ਝੁਕੇ ਸਾਡਾ ਚਰਣਾ ਵਿੱਚ ਸਦਾ ਪਰ ਅੱਖ ਨਾਲ ਸ਼ਰਮ ਨਾ ਝੁਕੇ ਪਰ ਅੱਖ ਨਾਲ ਸ਼ਰਮ ਨਾ ਝੁਕੇ ਧੰਨਵਾਦ ਅਗਲੀ ਕਵਿਤਾ ਹੈ ਆਸਰਾ ਤੇਰੇ ਵੱਜੋਂ ਜੀ ਮੈਂ ਹੋਈ ਨਿਮਾਣੀ ਪਿਆਰੀ ਕੌਣ ਦੱਸੇ ਮਾਰਗ ਜੀ ਮੈਂ ਭੁੱਲੀ ਪਿਆਰੀ ਚੁਪਣ ਸੂਲਾ ਦਿਨ ਤੇ ਰਾਤ ਜੀ ਮੇਰੀ ਰੂਹ ਦੇ ਆਸਾਈਆਂ ਕੌਣ ਬਚਾਵੇ ਤੇਰਾ ਤੇਰੇ ਬਿਨਾ ਜੀ ਕਾਈ ਨਜ਼ਰ ਨਾ ਆਈਆਂ ਆ ਮਿਲ ਪਿਆਰੇ ਜੀ ਮੈਂ ਹੋਈ ਕੱਲੀ ਤੂੰ ਸੁਗੜ ਸੁਜਾਨ ਜੀ ਮੈਂ ਚੱਲ ਬਲੱਲੀ ਮੈਂ ਖੜੀ ਉਡੀਕਾਂ ਜੀ ਵਿੱਚ ਦਰ ਦੇ ਖੜ ਕੇ ਕਦੋਂ ਆਵੇਂਗਾ ਕਦੋਂ ਆਵੇਂਗਾ ਪਿਆਰੇ ਜੀ ਘਰ ਅੰਦਰ ਵੜ ਕੇ ਆ ਕੇ ਦੇ ਦਿਲਾਸਾ ਜੀ ਮੈਂ ਹੋਈ ਹਾਂ बावਲੀ ਇਸ ਘੁਮਣ ਘੇਰ ਵਿੱਚ ਕਿਵੇਂ ਰਵਾਂ ਸੁਵੱਲੀ ਨਹੀਂ ਅਕਲ ਪੱਲੇ ਜੀ ਨਹੀਂ ਚੱਜ ਵੀ ਕੋਈ ਆ ਮਿਲ ਪਿਆਰੇ ਜੀ ਮੈਂ ਨਿਮਾਣੀ ਹੋਈ ਆਕੇ ਪਿਆਰੇ ਜੀ ਇੱਕ ਝਲਕ ਦਿਖਾ ਜਾ ਆਕੇ ਪਿਆਰੇ ਜੀ ਇੱਕ ਝਲਕ ਦਿਖਾ ਜਾ ਮੇਰੇ ਡੁੱਬਦੇ ਬੇੜੇ ਨੂੰ ਆਕੇ ਬੰਨੇ ਲਾ ਜਾ ਰੱਖੀ ਮਾਨ ਨਿਮਾਣੀ ਦਾ ਜੀ ਮੈਂ ਭਰੋਸੇ ਤੇਰੇ ਸਭ ਗੁਣ ਨੇ ਤੇਰੇ ਜੀ ਸਭ ਔਗਣ ਮੇਰੀ ਕਟਾ ਔਗਣ ਮੇਰੇ ਜੀ ਕੋਈ ਗੁਣ-ਪਾਪ ਨਹੀਂ ਮੇਰੇ ਤੇਰੇ ਬਾਝੋਂ ਪਿਆਰੇ ਜੀ ਕੌਣ ਕੱਟੇ ਕਰਮਾਂ ਦੇ ਢੇੜੇ ਤੇਰੇ ਬਾਝੋਂ ਪਿਆਰੇ ਜੀ ਕੌਣ ਕੱਟੇ ਕਰਮਾਂ ਦੇ ਢੇੜੇ ਧੰਨਵਾਦ ਅਗਲੀ ਕਵਿਤਾ ਅਰਦਾਸ ਆਪਣੇ ਅਫਗੁਣ ਦੇਖ ਦੇਖ ਕੇ ਮਨ ਹੋਇਆ ਉਦਾਸ ਮੇਲ ਐਸਾ ਸਤਿਗੁਰੂ ਮਹਾਬਲੀ ਕੱਟੇ ਜਮਾਂ ਦੀ ਫਾਸ ਆਪਣੇ ਅਫਗੂਨ ਦੇਖ ਦੇ ਕੇ ਮਨ ਹੋਇਆ ਉਦਾਸ ਮੇਲ ਐਸਾ ਸਤਿਗੁਰੂ ਮਹਾਬਲੀ ਕਟੇ ਜਮਾਂ ਦੀ ਫਾਸ ਕਰ ਕਿਰਪਾ ਅਫਗੂਨ ਕਟ ਮੇਰੇ ਸੱਚੇ ਤੇਰੀ ਆਸ ਜੇ ਬਾ ਵਿੱਚ ਭਰ ਦੇ ਆਪਣੇ ਨਾਮ ਦੀ ਮਿਠਾਸ ਗੁਣਾ ਦਾ ਖਜ਼ਾਨਾ ਬਖਸ਼ ਦੇ ਸਿਮਰਾਂ ਸਵਾਸ ਸਵਾਸ ਕੰਨਾ ਨੂੰ ਲਾ ਦੇ ਦਾਤਾ ਤੇਰਾ ਨਾਮ ਸੁਣਨ ਦੀ ਪਿਆਸ ਤੇਰੀ ਉਡੀਕ ਦੇ ਵਿੱਚ ਗੁਜ਼ਰਨ ਮੇਰੇ ਦਿਨ ਤੇ ਰਾਤ ਚਿੱਤ ਮੇਰੇ ਨੂੰ ਬਣਾ ਦੇ ਬਬੀਹਾ ਪੁਕਾਰੀ ਹਰ ਪਰ ਬਾਤ ਲਾਦੇ ਖੰਭ ਸੁਰਤ ਨੂੰ ਉੱਡੇ ਉੱਚੀ ਉਡਾਰੀ ਵਿੱਚ ਆਕਾਸ਼ ਮਨ ਡੂੰਗੇ ਸਮੁੰਦਰ ਵਿੱਚ ਡੁੱਬ ਜਾਵੇ ਲਾ ਕੇ ਮੱਛੀ ਦੀ ਪਿਆਸ ਤੇਰੀ ਹੋਂਦ ਨੂੰ ਸਵੀਕਾਰਾਂ ਸਦਾ ਮੈਂ ਤੇਰੀ ਹੋਂਦ ਨੂੰ ਸਵੀਕਾਰਾਂ ਸਦਾ ਮੈਂ ਇਹ ਹੋਵੇ ਵਿਸ਼ਵਾਸ ਸਾਰੇ ਗੁਣ ਤੇਰੇ ਨੇ ਮੈਂ ਨਹੀਂ ਕੋਈ ਮੈਨੂੰ ਰਖ ਚਰਨਾਂ ਦੇ ਪਾਸ ਭਾਵੇਂ ਮੈਨੂੰ ਲੱਖਾਂ ਜਨਮ ਦੇ ਦੇਈਂ ਕਦੀ ਵਿਛੋੜਾ ਨਾ ਪਾਵੀ ਹਰ ਜਨਮ ਤੇਰੇ ਤੋਂ ਵਾਰ ਜਾਵਾਂ ਇਹ ਵੱਡਾ ਸੁਭਾਗ ਬਖਸ਼ ਦੇਵੀਂ ਹਰ ਜਨਮ ਤੇਰੇ ਤੋਂ ਵਾਰ ਜਾਵਾਂ ਇਹ ਵੱਡਾ ਸੁਭਾਗ ਬਖਸ਼ ਦੇਵੀ ਧਨਵੰਤ ਅਗਲੀ ਕਵਿਤਾ ਕਣੀਆਂ ਚੱਲੀਆਂ ਕਾਫਲਾ ਬਣ ਕੇ ਬੱਦਲਾਂ ਦੇ ਵਿੱਚ ਕਣੀਆਂ ਠੰਡੀ ਸ਼ੀਤਲ ਹਵਾ ਲੈ ਇਹ ਖੁਸ਼ੀ ਦੇ ਵਿੱਚ ਚੱਲੀਆਂ ਵੇਖ ਵੇਖ ਇਹਨਾਂ ਨੂੰ ਖੁਸ਼ੀ ਚ ਝੂਮੇ ਸਾਰੇ ਸਾਰੇ ਆਖਣ ਵਾਹ ਰੱਬ ਤੇਰੇ ਰੰਗ ਨਿਆਰੇ ਹੌਲੀ ਹੌਲੀ ਲੱਗੀਆਂ ਬੂੰਦਾਂ ਬਣ ਏ ਡਿੱਗਣ ਹੌਲੀ ਹੌਲੀ ਲੱਗੀਆਂ ਬੂੰਦਾਂ ਬਣੇ ਡਿੱਗਣ ਬੜੀਆਂ ਏ ਸੋਹਣੀਆਂ ਮਨ ਨੂੰ ਚੰਗੀਆਂ ਲੱਗਣ ਫੇਰ ਵਸਿਆ ਜ਼ੋਰਦਾਰ ਮੀ ਸਭ ਪਿਆਸ ਬੁਝਾਈ ਪਾਈ ਠੰਡ ਸਭ ਪਾਸੇ ਸਭ ਠਰੀ ਲੁਕਾਈ ਵਰਤਾਈ શીਤਲਤਾ ਗਰਮੀ ਵਿੱਚ ਸਭ ਸੀਨੇ ਠਾਰੇ ਸਭ ਹਰਿਆ ਭਰਿਆ ਹੋਇਆ ਹੋ ਗਏ ਵਾਰੇ ਨਿਆਰੇ ਸਾਰੀਆਂ ਕਣੀਆਂ ਰਲ ਕੇ ਦਰਿਆ ਵੱਲ ਚਲੀਆਂ ਕੁਝ ਨਦੀਆਂ ਨਾਲੇ ਬਣ ਕੇ ਦਰਿਆ ਵਿੱਚ ਰਲੀਆਂ ਪਰ ਕੋਈ ਟਾਵੇਂ ਟਾਵੇਂ ਕਣੀ ਸਵੰਤੀ ਬਣਾਈ ਤਰਤੀ ਤੇ ਆਕੇ ਉਸ ਨੇ ਬਬੀਹੇ ਦੀ ਪਿਆਸ बुझਾਈ ਜਾ ਕੋਈ ਸਿੱਪੀ ਦੇ ਮੂੰਹ ਵਿੱਚ ਮੋਤੀ ਰੂਪ ਹੋਈ ਜਾ ਕੇ ਕੋਈ ਸਿੱਪੀ ਦੇ ਮੂੰਹ ਵਿੱਚ ਮੋਤੀ ਰੂਪ ਹੋਈ ਕੇਲੇ ਤੇ ਡਿੱਗ ਕੇ ਕਪੂਰ ਬਣ ਗਈ ਕੋਈ ਸਾਰੀਆਂ ਕਣੀਆਂ ਆਪੋ ਆਪਣੇ ਕਰਮ ਕਮਾ ਚੱਲੀਆਂ ਕੋਈ ਠੰਡ ਪਾ ਧਰਦੀ ਤੇ ਆਪਣੇ ਘਰ ਵੱਲ ਚੱਲੀਆਂ ਕੋਈ ਕਿਸੇ ਦੀ ਪਿਆਸ ਮਿਟਾ ਪਰ ਉਪਕਾਰ ਕਰ ਗਈਆਂ ਕੋਈ ਕੀਮਤੀ ਮੋਤੀ ਬਣ ਕੇ ਆਪਣਾ ਨਾਂ ਕਮਾ ਗਈਆਂ ਕੋਈ ਸੱਪ ਦੇ ਮੂੰਹ ਚ ਜਾ ਕੇ ਜ਼ਹਿਰ ਉਹ ਬਣ ਗਈਆਂ ਕੋਈ ਚਿੱਕੜ ਬਣ ਕੇ ਧਰਤੀ ਤੇ ਸੁੱਕ ਗਈਆਂ ਇਹਨਾਂ ਤੋਂ ਸਿੱਖਿਆ ਲੈ ਆਪਣਾ ਜਨਮ ਸੁਵਾਰ ਲਈਏ ਪਰਉਪਕਾਰੀ ਬਣ ਕੇ ਕੋਈ ਪਰਉਪਕਾਰ ਲਈਏ ਪਰਉਪਕਾਰੀ ਬਣ ਕੇ ਕੋਈ ਕਰ ਪਰਉਪਕਾਰ ਲਈਏ ਤਨਵਾਦ ਅਗਲੀ ਕਵਿਤਾ ਧੂੜ ਆਪਣੇ ਦਰ ਦੀ ਧੂੜ ਬਣਾ ਲੈ ਦਾਤਾ ਉੱਤੇ ਸਿਦਕ ਦਾ ਪਾਣੀ ਛਿੜਕਾ ਦੇਵੀ ਕਿਤੇ ਉੱਡ ਕੇ ਨਾ ਪਾਵਾਂ ਕਿਸੇ ਦੇ ਸਿਰ ਉੱਤੇ ਆਪਣੇ ਚਰਨਾਂ ਹੇਠ ਰੁਲਾ ਲਵੀ ਇੱਕ ਵਾਰੀ ਲੰਘ ਜਾਈ ਉਸ ਰਸਤੇ ਤੋਂ ਮੈਂ ਬਾਰ ਬਾਰ ਜਾਵਾਂ ਕੁਰਬਾਨ ਤੇਰੀ ਛੋ ਨੂੰ ਇੱਕ ਵਾਰੀ ਮਾਣ ਲਵਾਂ ਐ ਮੇਰੀ ਬਖਸ਼ਣਹਾਰ ਸੁਖ ਨਿਧਾਨ ਬਖਸ਼ ਲਵੀ ਮੈਨੂੰ ਤੋਇ ਕੁਵਾਰੀ ਮੈਂ ਬੰਦਾ ਬਣ ਜਾਵਾਂ ਤੇਰਾ ਮੇਰੀ ਹਉਮੈ ਨੇ ਵੀ ਛੋੜਿਆ ਤੇਰੇ ਨਾਲੋਂ ਇਹ ਵੱਡਾ ਗੁਨਾਹ ਹੈ ਮੇਰਾ ਕਰ ਕਿਰਪਾ ਬਖਸ਼ ਔ ਗੁਣ ਮੇਰੇ ਆਪਣੇ ਚਰਨਾ ਨਾਲ ਲਾ ਲੈਵੀ ਆਪਣੇ ਪਿਆਰ ਦੀ ਛੋਹ ਦੇ ਦੇਵੀ ਦਾਤਾ ਮੇਰੇ ਅੰਦਰੋਂ ਮੈਂ ਮੇਰੀ ਮਿਟਾ ਦੇਵੀ ਸਦਾ ਰਵਾਂ ਤੇਰੇ ਚਰਨਾਂ ਦੇ ਜੋੜਿਆਂ ਹੇਠ ਸਦਾ ਰਵਾਂ ਤੇਰੇ ਚਰਨਾਂ ਦੇ ਜੋੜਿਆਂ ਹੇਠ ਇਹ ਮਾਣ ਤੂੰ ਮੈਨੂੰ ਬਖਸ਼ ਦੇਵੀ ਮੇਰੇ ਸਾਰੇ ਮਾਣ ਰਹਿ ਜਾਣ ਪਿੱਛੇ ਤਰਸ ਕਰਕੇ ਤੂੰ ਆਪਣਾ ਦਰਸ ਦੇਵੀ ਮੇਰੇ ਸਾਰੇ ਮਾਣ ਰਹਿ ਜਾਣ ਪਿੱਛੇ ਤਰਸ ਕਰਕੇ ਤੂੰ ਆਪਣਾ ਦਰਸ ਦੇਵੀ ਧਨਵਾਦ ਅਗਲੀ ਕਵਿਤਾ ਜੀਵਨ ਜੁਗਤ ਪੰਜੇ ਵਕਤ ਨਮਾਜ਼ ਗੁਜ਼ਾਰੇ ਮਨ ਆਪਣੇ ਨੂੰ ਪੜਿਆ ਹੀ ਨਹੀਂ ਚਰ ਚੁਬਾਰੇ ਬਾਂਗਾ ਦੇ ਵਿੱਚ ਮਨ ਅੰਦਰ ਕਦੇ ਵੜਿਆ ਹੀ ਨਹੀਂ ਪੰਜੇ ਵਕਤ ਨਮਾਜ਼ ਗੁਜ਼ਾਰੇ ਮਨ ਆਪਣੇ ਤੂੰ ਪੜਿਆ ਏ ਮਨ ਆਪਣੇ ਨੂੰ ਪੜਿਆ ਹੀ ਨਹੀਂ ਚਰ ਚੁਬਾਰੇ ਬਾਂਗਾ ਦੇ ਵਿੱਚ ਮਨ ਅੰਦਰ ਕਦੇ ਵੜਿਆ ਹੀ ਨਹੀਂ ਕਰੇ ਬਕਵਾਦ ਤੇ ਰੌਲਾ ਪਾਵੇਂ ਪੰਜਾਂ ਨਾਲ ਕਦੇ ਲੜਿਆ ਹੀ ਨਹੀਂ ਚੁੱਪ ਕਰ ਚੁੱਪ ਕਰ ਬਹਿ ਜਾ ਓਲੇ ਇਹ ਬੋਲਣ ਦੀ ਕਾਰ ਨਹੀਂ ਜਿਹਦੇ ਨਾਲ ਤੂੰ ਅੰਤ ਜਾ ਬਹਿਣਾ ਉਸ ਤੇ ਕੋਈ ਸਾਰ ਨਹੀਂ ਚੱਲ ਉੱਠ ਚੱਲੀਏ ਮੁਰਸ਼ਿਦ ਕੋਲੇ ਇਹ ਤੋਂ ਵੱਡਾ ਕੋਈ ਕੰਮ ਨਹੀਂ ਚਲ ਕੇ ਗੁਰੂ ਮਨਾਈਏ ਆਪਣਾ ਇਹ ਤੋਂ ਵੱਡੀ ਕੋਈ ਗੱਲ ਨਹੀਂ ਜੇਕਰ ਮੰਨ ਜਾਏ ਸਤਗੁਰ ਆਪਣਾ ਲੱਖ ਵਾਰੀ ਸ਼ੁਕਰ ਮਨਾ ਲਈਏ ਕੁਟ ਕੇ ਚਰਨਾ ਨੂੰ ਫੜ ਲਈਏ ਬਾ ਆਪਣੀ ਉਹਨੂੰ ਫੜਾ ਦਈਏ ਬਹਿ ਜਾਈਏ ਟਿੱਕੇ ਰੰਗ ਮਾਣੀਏ ਆਵਾ ਗੌਣ ਦਾ ਦਰਦ ਗਵਾਲਈ ਬਹਿ ਜਾਏ ਟਿੱਕੇ ਰੰਗ ਮਾਣੀਏ ਆਵਾ ਗੌਣ ਦਾ ਦਰਦ ਗਵਾਲਈ ਤਨਵਾ ਅਗਲੀ ਕਵਿਤਾ ਹੈ ਦੁੱਖ ਸੁਖ ਐਨਾ ਵੀ ਸੁਖ ਨਾ ਦੇਈ ਦਾਤਾ ਕਿ ਮੈਂ ਤੈਨੂੰ ਹੀ ਭੁਲਾ ਬੈਠਾਂ ਐਨਾ ਵੀ ਸੁਖ ਨਾ ਦੇਈ ਦਾਤਾ ਕਿ ਮੈਂ ਤੈਨੂੰ ਹੀ ਭੁਲਾ ਬੈਠਾਂ ਐਨਾ ਵੀ ਦੁੱਖ ਨਾ ਦੇਈ ਦਾਤਾ ਕਿ ਮੈਂ ਆਪਣਾ ਆਪ ਗਵਾ ਬੈਠਾਂ ਤੇਰੀਆਂ ਦਿੱਤੀਆਂ ਦਾਤਾ ਚੋਂ ਲੱਭਾ ਤੈਨੂੰ ਤੇਰੀਆਂ ਦਿੱਤੀਆਂ ਦਾਤਾਂ ਚੋਂ ਲੱਭਾ ਤੈਨੂੰ ਤੇਰੀ ਭਾਲ ਦੇ ਵਿੱਚ ਗਵਾਚ ਜਾਵਾਂ ਤੇਰੀ ਯਾਦ ਰਵੇ ਸਦਾ ਦਿਲ ਅੰਦਰ ਹਰ ਸਾਹ ਦੇ ਵਿੱਚ ਤੈਨੂੰ ਵਾਚ ਜਾਵਾਂ ਜਦੋਂ ਤੱਕਾਂ ਮੈਂ ਓਗਣਾ ਆਪਣੇਆਂ ਨੂੰ ਜਦੋਂ ਤੱਕਾਂ ਮੈਂ ਓਗਣਾ ਆਪਣੇਆਂ ਨੂੰ ਤਾਂ ਦਿਲ ਮੇਰਾ ਕੰਬ ਕੰਬ ਜਾਵੇ ਜਦੋਂ ਤੱਕਾਂ ਤੇਰੀਆਂ ਰਹਿਮਤਾਂ ਵੱਲ ਦਿਲ ਮੇਰੇ ਵਿੱਚ ਤਰਵਾਸ ਆਵੇ ਕਰ ਕਿਰਪਾ ਗੁਣ ਮਿਟਾ ਮੇਰੀ ਆਪਣੀਆਂ ਮਿਹਰਾਂ ਦਾ ਮੀ ਵਸਾ ਜਾ ਗਾਵਾਂ ਗੁਣ ਤੇਰੀ ਹਰ ਵੇਲੇ ਤੂੰ ਰੋਮ ਰੋਮ ਦੇ ਵਿੱਚ ਸਮਾ ਜਾ ਤੂੰ ਰੋਮ ਰੋਮ ਦੇ ਵਿੱਚ ਸਮਾ ਜਾ ਧੰਵਾਦ ਕਵਿਤਾ ਹੈ ਜੀਵਨ ਜਾਂਚ ਮੈਂ ਤੇ ਮੇਰੀ ਨੇ ਮੈਨੂੰ ਬਿਹਾਲ ਕੀਤਾ ਤੇ ਅਸੀਂ ਆਪਣਾ ਆਪ ਗਵਾ ਬੈਠੇ ਤੂੰ ਤੇ ਤੇਰੀ ਦਾ ਭੁੱਲ ਕੇ ਪਾਠ ਅਸੀਂ ਹਉਮੈ ਆਪਣੇ ਨੂੰ ਹਵਾ ਲਵਾ ਬੈਠੇ ਕੀ ਕਰੀਏ ਹੋਏ ਆਜ਼ਾਦ ਅਸੀਂ ਇਹਨਾਂ ਪੱਕੀਆਂ ਜ਼ੰਜੀਰਾਂ ਤੋਂ ਛੁੱਟ ਜਾਈਏ ਕੁਝ ਸੁਜਦਾ ਨਹੀਂ ਨਾ ਕਲ ਪੱਲੇ ਕਿਵੇਂ ਪੱਲਾ ਅਕਾਲ ਦਾ ਪਕੜ ਲਈਏ ਕਰ ਕਿਰਪਾ ਸੰਸਾਰ ਦੀ ਸਿਰਜਣਹਾਰੀ ਕਰ ਕਿਰਪਾ ਸੰਸਾਰ ਦੇ ਸਿਰਜਣਹਾਰੀ ਇਨਾ ਸੰਗਲਾਂ ਤੋਂ ਮੁਕਤ ਕਰਾ ਪੇ ਸੋਹਣੇ ਜੀਵਨ ਦੀ ਜਾਤ ਸਿਖਾ ਸਾਨੂੰ ਗੁਰਮਤ ਦੇ ਕੇ ਨਾਮ ਬੇੜੇ ਵਿੱਚ ਬਿਠਾ ਪੇ ਰਹੀਏ ਸ਼ਾਂਤ ਸਦਾ ਤੇਰਾ ਨਾਮ ਲਈਏ ਰਹੀਏ ਸ਼ਾਂਤ ਸਦਾ ਤੇਰਾ ਨਾਮ ਲਗੇ ਤੇਰੇ ਹੁਕਮ ਚ ਚੱਲਣਾ ਸਿੱਖ ਜਾਈਏ ਸਦਾ ਲਈ ਛੱਡੀਏ ਮਨ ਚੋਂ ਮੈਂ ਮੇਰੀ ਤੇਰੀ ਰਜ਼ਾ ਨੂੰ ਹਿਰਦੇ ਤੇ ਲਿਖ ਲਈਏ ਸਦਾ ਲਈ ਛੱਡਿਏ ਮਨ ਚੋਂ ਮੈਂ ਮੇਰੀ ਤੇਰੀ ਰਜ਼ਾ ਨੂੰ ਹਿਰਦੇ ਤੇ ਲਿਖ ਲਈਏ ਧੰਵਾਦ ਅਗਲੀ ਕਵਿਤਾ ਹੈ ਧੀਆ ਤੇ ਨੂਹਾ ਧੀਆ ਵਾਲਿਓ ਨੂਹਾ ਦੀ ਸਾਰ ਰਖਿਓ ਉਹ ਧੀ ਵੀ ਕਿਸੇ ਦੀ ਜੰਮੀ ਨੂਹਾ ਤੇ ਧੀਆ ਦੇ ਫਰਕ ਵਾਲੀ ਇਹ ਗੱਲ ਬੜੀ ਹੀ ਲੰਮੀ ਪਰ ਸਮਾ ਹੈ ਫਰਕ ਮਿਟਾਉਣ ਵਾਲਾ ਹਰ ਘਰ ਚ ਨੂ ਆਈ ਤੀ ਜਮੀ ਜਿਹੜੇ ਮਾਪੇ ਧੀ ਨਾਲ ਕਰਦੇ ਪਿਆਰ ਜਿਹੜੇ ਸਹਰੇ ਨੂੰ ਦਾ ਕਰਦੇ ਸਤਕਾਰ ਵਾਸਤੇ ਸੁਖੀ ਹੋ ਸਦਾ ਰਹਿਣ ਸੁਹੇਲੇ ਸਦਾ ਆਨੰਦ ਦੇ ਰਹਿਣ ਝੂਟ ਦੇ ਝੂਲੇ ਜੋ ਚਾਹੁੰਦੇ ਰੱਖਣ ਘਰ ਚ ਸ਼ਾਂਤੀ ਬਣਾ ਕੇ ਉਹ ਰੱਖਣ ਸਦਾ ਪਰਾਇਤੀ ਆਪਣੀ ਬਣਾ ਕੇ ਪਰਨੂਆਂ ਨੂੰ ਵੀ ਅਸੀਂ ਇੱਕ ਗੱਲ ਸਮਝਾਈਏ ਸਾਸੂ ਸਾਰੇ ਨੂੰ ਵੀ ਆਪਣੇ ਮਾਪੇ ਬਣਾਈਏ ਜੇਕਰ ਚਾਹੁੰਦੇ ਹਾਂ ਆਪਣੇ ਘਰ ਨੂੰ ਸਵਰਗ ਬਣਾਈਏ ਸਾਰੇ ਮਿਲ ਕੇ ਪਿਆਰ ਦਾ ਸੋਹਣਾ ਦੀਪ ਜਗਾਈਏ ਸਾਰਿਆਂ 'ਚ ਰੱਬ ਦਾ ਨੂਰ ਸਮਾਇਆ ਨਾ ਈਤੀ ਆਪਣੀ ਨਾਉ ਧਨ ਪਰਾਇਆ ਫੇਰ ਨਾ ਧੀਆਂ ਨੂੰ ਕੋਖਾਂ 'ਚ ਮਾਰਨ ਦਈਏ ਨਾ ਕੋਈ ਦਾਜ ਦੇ ਨਾਂ ਤੇ ਕਹਿਰ ਕਮਾਈਏ সুখী বাসিয়ে আপ संसार ਵੀ ਸੁਖੀ ਬਣਾਈਏ ਸੁਖੀ বাসিয়ে আপ ਸੰਸਾਰ ਵੀ ਸੁਖੀ ਬਣਾਈਏ ਅੱਜ ਤੋਂ ਨੂੰਹਾਂ ਧੀਆਂ ਦਾ ਇਹ ਫਰਕ ਮਿਟਾਈ ਅੱਜ ਤੋਂ ਨੂੰਹਾਂ ਧੀਆਂ ਦਾ ਇਹ ਫਰਕ ਮਿਟਾਈਏ ਧੰਨਵਾਦ ਅਗਲੀ ਕਵਿਤਾ ਹੈ ਸੁਹਿਰਦਤਾ ਆਓ ਅਸੀਂ ਰਲ ਕੇ ਇੱਕ ਸੋਹਣਾ ਕਰਮ ਕਮਾਈਏ ਧੀ ਤੇ ਪੁੱਤਰ ਦਾ ਅੱਜ ਦਿਲੋਂ ਫਰਕ ਮਿਟਾਈਏ ਧੀ ਨਾਲ ਵੀ ਕਰੀਏ ਪੁੱਤਰ ਜਿੰਨਾ ਪਿਆਰ ਕਿਉਂਕਿ ਧੀ ਬਿਨਾ ਵੀ ਸੁਨਣਾ ਹੈ ਘਰ-ਬਾਰ ਜਿਹੜੀ ਧੀ ਮਾਪਿਆਂ ਦੀ ਨਫ਼ਰਤ ਦਾ ਹੋਵੇ ਸ਼ਿਕਾਰ ਉਹ ਕਦੋਂ ਸਹੁਰੇ ਘਰ ਜਾ ਕੇ ਕਰੇਗੀ ਪਿਆਰ ਪੱਕੇ ਸਹੁਰੇ ਘਰ ਹੁੰਦੇ ਦੋਵੇਂ ਨਹੀਂ ਖਰਾਬ ਇਸ ਗੱਲ ਦਾ ਕਰੋ ਚੰਗੀ ਤਰ੍ਹਾਂ ਵਿਚਾਰ ਜਿਹੜੇ ਮਾਪੇ ਧੀਆਂ ਪੁੱਤਰਾਂ ਲਈ ਹੁੰਦੇ ਸੁਹਿਰਦ ਪਿਛਲੀ ਉਮਰੇ ਬੱਚੇ ਰਹਿਣ ird gird ਕਿਉਂ ਨਾ ਅਸੀਂ ਅੱਜ ਆਪਣੇ ਆਪ ਨੂੰ ਸਵਾਰੀਏ ਆਪਣੇ ਅੰਦਰ ਦੀ ਹੋਮੈ ਨੂੰ ਮਾਰੀਏ ਬੱਚਿਆਂ ਨੂੰ ਜਾਣੀਏ ਸਦਾ ਰੱਬ ਦਾ ਰੂਪ ਸਦਾ ਖੁਸ਼ ਰਹੀਏ ਸਵਾਰੀਏ ਆਪਣਾ ਸਰੂਪ ਜਿਸ ਰੱਬ ਨੇ ਪੈਦਾ ਕੀਤਾ ਉਸ ਨੂੰ ਹੈ ਚਿੰਤਾ ਫਰਜ਼ ਨੇ ਭਾਈ ਇਹ ਆਪਣਾ ਸਭ ਉਸਤਾ ਹੈ ਦਿੱਤਾ ਆਪਣਾ ਆਪ ਛੱਡ ਕੇ ਉਸ ਕਰਤੇ ਨੂੰ ਪਛਾਣੀਏ ਉਸ ਦੀਆਂ ਦਿੱਤੀਆਂ ਦਾਤਾਂ ਦਾ ਸਦਾ ਸੁਖ ਮਾਣੀਏ ਆਪ ਖੁਸ਼ ਰਹੀਏ ਖੁਸ਼ ਰਖੀਏ ਪਰਵਾਰ ਫਰਜ਼ ਆਪਣੇ ਪਛਾਣੀਏ ਤੇ ਕਰੀਏ ਵਿਚਾਰ ਤੇ ਜੇ ਅੱਜ ਤੋਂ ਧੀਆਂ ਨਾਲ ਫਰਕ ਮਿਟਾਵਾਂਗੇ ਤਾਂ ਹੀ ਘਰ ਆਈ ਨੂੰ ਨੂੰ ਅਪਣਾਵਾਂਗੇ ਆਪ ਸੁਖੀ ਵਸੀਏ ਸੁਖੀ ਕਰੀਏ ਸੰਸਾਰ ਜੇ ਕਰ ਪਹਿਲਾਂ ਸੁਖੀ ਆਪਣਾ ਬਣਾਵਾਂਗੇ ਪਰਿਵਾਰ ਦੁਨੀਆ ਤੇ ਰਹਿ ਕੇ ਮਿਸਾਲ ਕਾਇਮ ਕਰੀਏ ਪੁੱਤਰ ਤੇ ਧੀ ਦਾ ਫਰਕ ਦਿਲੋਂ ਦੂਰ ਕਰੀਏ ਆਖਰੀ ਮਰ ਆਪਣੀ ਲਈਏ ਸਵਾਰ ਆਪਣੇ ਹੱਥੀ ਆਪਣਾ ਜੀਵਨ ਲਈਏ ਸ਼ਿੰਗਾਰ ਆਪਣੇ ਹੱਥੀਂ ਆਪਣਾ ਜੀਵਨ ਲਈਏ ਸ਼ਿੰਗਾਰ ਧੰਵਾਦ ਅਗਲੀ ਕਵਿਤਾ ਮਾਂ ਇੱਕ ਮਾਂ ਕੀ ਮੰਗਦੀ ਬੱਚਿਆਂ ਕੋਲੋਂ ਬਸ ਥੋੜਾ ਜਿਹਾ ਪਿਆਰ ਤੇ ਸਤਿਕਾਰ ਉਹਦੇ ਬਦਲੇ ਦਿੰਦੀ ਹੈ ਉਹ ਆਪਣੀਆਂ ਅਸੀਸਾਂ ਦਾ ਪੰਡਾਰ ਇੱਕ ਮਾਂ ਕੀ ਮੰਗਦੀ ਬੱਚਿਆਂ ਕੋਲੋਂ ਬਸ ਥੋੜਾ ਜਿਹਾ ਪਿਆਰ ਤੇ ਸਤਿਕਾਰ ਉਸਤੇ ਬਦਲੇ ਦੇਂਦੀ ਹੈ ਉਹ ਆਪਣੀਆਂ ਅਸੀਸਾਂ ਦਾ ਪੰਡਾਰ ਸਾਂਭ ਲਵੇ ਸਾਂਭਣ ਦਾ ਹੈ ਵੇਲਾ ਇਹ ਤੁਹਾਡਾ ਅਨਮੋਲ ਖਜ਼ਾਨਾ ਸਾਂਭ ਲਵੋ ਸਾਂਭਣ ਦਾ ਹੈ ਵੇਲਾ ਇਹ ਤੁਹਾਡਾ ਅਨਮੋਲ ਖਜ਼ਾਨਾ ਨਹੀਂ ਤਾਂ ਇਹ ਨੇ ਅਥਰੂ ਬਣ ਕੇ ਧਰਤੀ ਤੇ ਡੁੱਲ ਬੀਜਿਆ ਹੈ ਜਾਣਾ ਇਹ ਬੀਜ ਵਿੱਚੋਂ ਜੋ ਸਭ ਫਸਲ ਹੈ ਬਣਨੀ ਇਹ ਬੀਜ ਵਿੱਚੋਂ ਜੋ ਫਸਲ ਹੈ ਬਣਨੀ ਇਹ ਤੁਹਾਨੂੰ ਹੀ ਵਧਣੀ ਹੈ ਪੈਣੀ ਇਸ ਦਾ ਫਲ ਖਾਣਾ ਬੜਾ ਹੈ ਔਖਾ ਸੰਭਲ ਜਾਓ ਹੁਣ ਹੀ ਸਮਾਂ ਹੈ ਸੌਖਾ ਇਸ ਮਾਂ ਦੇ ਉਪਕਾਰਾਂ ਦਾ ਮੋੜਾ ਹੈ ਕੀ ਮੋੜ ਸਕੋ ਤੇ ਮੋੜ ਦਿਓ ਦੁੱਧ ਦਾ ਮੁੱਲ ਹੀ ਗੁਲਾਮ ਹੋਇਆ ਵਿਦੇਸ਼ੀ ਪਾਸ਼ਾ ਦਾ ਜੀਵਨ ਵਿੱਚੋਂ ਮਾਂ ਅੱਖਰ ਹੀ ਕੱਢ ਦਿੱਤਾ ਇਹ ਗੁਲਾਮ ਹੋਇਆ ਮਾਇਆ ਦਾ ਘਰ ਵਿੱਚੋਂ ماں ਨੂੰ ਹੀ ਕੱਢ ਦਿੱਤਾ ਇਹ ਧਰਤੀ ਸਰਵਣ ਪੁੱਤਰਾਂ ਦੀ ਆਪਣੇ ਵਿਰਸੇ ਦੀ ਸੰਭਾਲ ਕਰੋ ਨਾ ਖੁੱਲਣ ਦਿਓ ਬਿਰਦਾਸ਼ਮ ਮਮਤਾ ਦੀ ਮੂਰਤ ਦੀ ਆਪਸਾਰ ਲਵੋ ਇੱਕ ਮਾਂ ਦੇ ਪਿਆਰ ਦਾ ਕੀ ਮੁੱਲ ਪਾਈਏ ਪਿਆਰ ਬਦਲੇ ਪਿਆਰ ਦੇ ਕੇ ਖੁਸ਼ੀਆਂ ਮਨਾਈਏ ਬੱਚਿਆਂ ਦੇ ਸਿਰ ਤੋਂ ਨਾ ਲਾਈਏ ਦਾਦੀ ਦਾ ਪਿਆਰ ਦਾਦੀ ਦੇ ਵੀ ਪੋਤੇ ਪੋਤੀਆਂ ਤੋਂ ਸਭ ਕੁਝ ਵਾਰ ਕੀ ਕਰੀਏ ਸਮਾਜ ਵਿੱਚ ਭੈੜੀ ਚੱਲੀ ਰੀਤ ਸੁੱਕੇ ਸੜੇ ਦਿਲਾਂ ਵਿੱਚ ਮੁੱਕ ਗਈ ਪ੍ਰੀਤ ਪ੍ਰੀਤ ਦੀ ਰੀਤ ਵਿੱਚ ਰੱਬ ਦਾ ਹੈ ਵਾਸ ਰੱਬ ਹੈ ਸਾਰਿਆਂ ਚ ਕਰੋ ਵਿਸ਼ਵਾਸ ਰੱਬ ਜਾਣ ਬਜ਼ੁਰਗਾਂ ਦੀ ਸੇਵਾ ਕਰੀਏ ਰੱਬ ਜਾਣ ਬਜ਼ੁਰਗਾਂ ਦੀ ਸੇਵਾ ਕਰੀਏ ਆਪ ਖੁਸ਼ ਰਹੀਏ ਆਪਣਾ ਸੰਸਾਰ ਸੁਖੀ ਕਰੀਏ ਆਪ ਖੁਸ਼ ਰਹੀਏ ਆਪਣਾ ਸੰਸਾਰ ਖੁਸ਼ੀ ਕਰੀਏ ਧੰਨਵਾਦ ਗੁਰਦੀਪ ਕੌਰ ਰਚਿਤ ਪੁਸਤਕ ਰੂਹ ਦੇ ਬੁਲੇਦੀ ਅਖੀਰਲੀ ਕਵਿਤਾ ਹੈ ਆਪਣੀ ਬੋਲੀ ਜਿਹੜੇ ਮਿਟਾ ਗਏ ਦੇਸ਼ ਤੋਂ ਜਵਾਨੀਆਂ ਆਓ ਉਹਨਾਂ ਦੀ ਯਾਦ ਮਨਾ ਲਈਏ ਉਹਨਾਂ ਕੱਢਿਆ ਦੇਸ਼ ਚੋਂ ਵਿਦੇਸ਼ੀਆਂ ਨੂੰ ਅਸੀਂ ਆਪਣਾ ਘਰ ਹੀ ਸਜਾ ਲਈਏ ਸੋ ਵਾਰੀ ਸਿੱਖੀਏ ਭਾਵੇਂ ਹੋਰ ਭਾਸ਼ਾ ਪਰ ਆਪਣੀ ਬੋਲੀ ਨਾ ਦਈਏ ਵਿਸਾਰ ਘਰ ਵਿੱਚ ਬੋਲੀਏ ਆਪਣੀ ਭਾਸ਼ਾ ਨਾ ਕਰੀਏ ਇਸ ਨੂੰ ਦਰ किनार ਆਉਣ ਵਾਲੀਆਂ ਪੀੜੀਆਂ ਨੂੰ ਕੀ ਦਿਆਂਗੇ ਹਿਸਾਬ ਫੇਰ ਨਹੀਂ ਆਉਣਾ ਸਾਨੂੰ ਕੋਈ ਵੀ ਜਵਾਬ ਇਸ ਸ਼ਹੀਦਾਂ ਦੀ ਧਰਤੀ ਨੂੰ ਕਰੀਏ ਨਮਸਕਾਰ ਆਪਣੀ ਮਾਂ ਬੋਲੀ ਦਾ ਵੀ ਕਰੀਏ ਸਤਿਕਾਰ ਸ਼ਹੀਦਾਂ ਦੇ ਸੁਪਨੇ ਕਰੀਏ ਸਾਕਾਰ ਭਾਰਤ ਸੋਨਾ ਬਣਾਈਏ ਕਰੀਏ ਵਿਚਾਰ ਭਾਰਤ ਦਾ ਨਾਮ ਉੱਚਾ ਲੱਜਾਈਏ ਸ਼ਹੀਦਾਂ ਦਾ ਥੋੜਾ ਜਿਹਾ ਕਰਜ਼ਾ ਸਿਰੋਂ ਲਈਏ ਨਹੀਂ ਤਾਂ ਉਹਨਾਂ ਨੂੰ ਕੀ ਮੂੰਹ ਵਿਖਾਵਾਂਗੇ ਆਪਣਾ ਸਿਰ ਉੱਚਾ ਨਹੀਂ ਚੁੱਕ ਪਾਵਾਂਗੇ ਸ਼ਹੀਦ ਹੁੰਦੇ ਨੇ ਦੇਸ਼ ਦਾ ਸਰਮਾਇਆ ਸਾਂਭ ਲਈਏ ਜੋ ਉਹਨਾਂ ਨੇ ਕਮਾਇਆ ਸ਼ਹੀਦ ਹੁੰਦੇ ਨੇ ਦੇਸ਼ ਦਾ ਸਰਮਾਇਆ ਸਾंभ ਲਈ ਜੋ ਉਹਨਾਂ ਨੇ ਕਮਾਇਆ ਧੰਨਵਾਦ